द वे फॉरवर्ड इज़ तुहाडा बहुत बहुत स्वागत है। मैं तुहाडा होस्ट हरजोत सिंह। जद असी पॉलिटिक्स की गल करते हाँ तो इलैक्टरल पॉलिटिक्स को समझने वास्ते एक बहुत ज़्यादा जरूरी जिहड़ा कॉन्सैप्ट समझने वाला है वो है डिस्ट्रिक्टिंग का। इस वेले न्यूयॉर्क विच रीडिस्ट्रिक्टिंग चलती पई है और रीडिस्ट्रिक्टिंग की होंदी है ये समझने लई अज असी स्टूडियो विच इनवाइट किया है हरप्रीत सिंह तूर जी नूं। असी ये समझते हाँ कि इस इशू ते गल करन वास्ते सानू ये समझाउण वास्ते वी कैनॉट हैव अ बेटर पर्सन दैन हरप्रीत सिंह तूर जी, जो कि कम्यूनिटी दे एक बड़े उगे हुए लीडर, बड़े पुराने लीडर एंड आई वुड से वन ऑफ द फर्स्ट लीडर्स फ्रॉम द कम्यूनिटी जिन्हां ने कम्यूनिटी नूं जिहड़ा पावर का स्ट्रक्चर है, जिहड़ा पॉलिटिक्स का मैकेनिज्म है स्टेट विच उस दे नाल कनैक्ट किया है। हरप्रीत जी तुहाडा बहुत बहुत स्वागत है। Thank you. Sat Shri Akal, Namaskar, Adab, and Shalom. Like I always say, the way you introduced me, it's really an honor. पर ਆਪਣੇ ਲੋਕੀ ਆ ਜਿਹੜੇ ਨਾ ਅੱਜ ਦੀ ਡੇਟ 'ਚ ਵੀ ਅਸੀਂ ਜਾਂ ਗੱਲ ਕਰਦੇ ਹਾਂ ਜੀ ਸਾਡਾ ਬੰਦਾ ਨਹੀਂ ਜਿੱਤ ਰਿਹਾ, ਅਸੀਂ ਕਿਉਂ ਨਹੀਂ ਜਿੱਤਦੇ। ਪਰ ਜਿੰਨਾ ਚਿਰ ਅਸੀਂ ਇਹ ਨਿਟੀ ਗ੍ਰਿਟੀ ਜਿਹੜੇ ਹੈਗੇ ਆ ਨਾ ਪੁਰਜੇ ਜਿਹੜੇ ਆ ਜਿੰਨਾ ਚਿਰ ਉਹ ਸਾਰੇ ਪੁਰਜੇ ਆਪਣੀ ਆਪਣੀ ਥਾਂ ਤੇ ਨਾ ਹੁਣ ਮਸ਼ੀਨ ਤੁਰਦੀ ਨਹੀਂ ਹੈ। ਬਿਲਕੁਲ ਜੀ, ਔਰ ਇਹ ਪੁਰਜੇ ਸਮਝਣ ਦੀ ਬਹੁਤ ਲੋੜ ਹੈ। ਔਰ ਜਿੱਦਾਂ ਮੈਂ ਕਿਹਾ ਤੁਹਾਡੇ ਤੋਂ ਜ਼ਿਆਦਾ कोई इस चीज़ को समझदा नहीं और कोई चीज़ इस तो ज़्यादा तुहाडे तो अच्छा समझा नहीं सकता। तुसी सेंसस ते बड़ा काम किया है, नॉट जस्ट इन 2020 बट अर्लीयर इन 2010 एज वैल। तुसी पॉलिटिक्स के जिहड़े साडे मतलब पावर ब्रोकर्स हैं उन्हां नाल काम करदे हो, तुसी आम कम्यूनिटी नाल काम करदे हो ते तुसी इस चीज़ को समझदे हो। अज टाइम कढण लई तुहाडा बहुत बहुत शुक्रिया और तुहाडी कम्यूनिटी नूं सर्विस लई बहुत बहुत शुक्रिया। बड़ी तुहाडी गूढ़ी एंड डीप तुहाडी कॉन्ट्रीब्यूशन हैगी है, कम्यूनिटी कैनॉट थैंक यू इनफ। थैंक यू एक्चुअली यू नो सेवा तो रब कराने वाला हुंदा है। वी जस्ट डू, आई जस्ट बिलीव इन डूइंग, डू योर पार्ट एंड मूव ऑन, बाकी लीव इट जी जी यू नो। सो या आई रियली अप्रीशिएट कि तुसीं यू रिकॉगनाइज देयर आर पीपल आउट देयर ਜਿਹੜੇ ਇਸ ਚੀਜ਼ ਨੂੰ ਅੰਡਰਸਟੈਂਡ ਕਰਦੇ ਆ। ਔਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਿਊਯਾਰਕ ਸਿਟੀ ਦੀ ਰੀਡਿਸਟ੍ਰਿਕਟਿੰਗ ਇਸ ਵੇਲੇ ਚੱਲ ਰਹੀ ਆ ਜੀ। ਜਿੱਥੋਂ ਤੱਕ ਸਟੇਟ ਦਾ ਆ, ਸਟੇਟ ਦੇ ਸਟੇਟ ਅਸੈਂਬਲੀ, ਸਟੇਟ ਸੈਨੇਟ ਤੇ ਉਹ ਓਵਰ ਹੋ ਚੁੱਕਾ ਆ। US ਕਾਂਗਰਸ ਵੀ ਓਵਰ ਹੋ ਚੁੱਕੀ ਆ। ਪਰ ਸਟੇਟ ਅਸੈਂਬਲੀ ਤੇ ਸੈਨੇਟ ਆ ਜਿਹੜੀ ਉਹ 2024 ਦੀ ਇਲੈਕਸ਼ਨ ਵਾਸਤੇ ਫੇਰ ਚੇਂਜ ਹੋਣੀ ਆ। ਪਰ ਮੇਰਾ ਖਿਆਲ ਹੈ ਵੀ ਅੱਜ ਦੀ ਡੇਟ ਦੇ ਵਿੱਚ ਸਾਡੇ ਲਈ ਸਾਰਿਆਂ ਤੋਂ ਇੰਪੋਰਟੈਂਟ ਚੀਜ਼ ਹੈ ਵੀ ਜਿਹੜਾ ਨਿਊਯਾਰਕ ਸਿਟੀ ਦੀ ਸਿਟੀ ਕੌਂਸਲ ਆ ਜੀ 51 ਡਿਸਟ੍ਰਿਕਟ ਆ ਜਿਹੜੇ ਉਹਦੇ ਵਿੱਚ ਸਾਡੀ ਜਿਹੜੀ ਕਮਿਊਨਿਟੀ ਦੀ ਸੇ ਆ ਉਹਦੇ ਵਾਸਤੇ ਕੀ ਕੀਤਾ ਜਾ ਸਕਦਾ ਔਰ ਲੋਕਾਂ ਲਈ ਇਟਸ ਇੰਪੋਰਟੈਂਟ ਦੈਟ ਦੇ ਸ਼ੁੱਡ ਅੰਡਰਸਟੈਂਡ ਪੇ ਕੀ ਹੋ ਸਕਦਾ। ਬਿਲਕੁਲ ਤੂਰ ਸਾਹਿਬ, ਮੈਂ ਯੂ ਨੋ ਤੁਸੀਂ ਦੱਸਿਆ ਕਿ ਅਸੈਂਬਲੀ ਦੀ ਵੀ ਹੋ ਚੁੱਕੀ ਹੈ, ਕਾਂਗਰਸ ਦੀ ਫਾਈਨਲ ਹੋ ਚੁੱਕੀ ਹੈ, ਸਟੇਟ ਅਸੈਂਬਲੀਜ਼ ਦੀ ਵੀ ਹੋ ਚੁੱਕੀ ਹਨ। ਆਲਦੋ ਆਈ ਥਿੰਕ ਅਸੈਂਬਲੀ ਦੀ ਦੇयर ਸਮ ਲਿਟੀਗੇਸ਼ਨ ਵਿਚ ਇਜ਼ ਪੈਂਡਿੰਗ। ਅਸੈਂਬਲੀ ਐਂਡ ਸੈਨੇਟ ਇਜ਼ ਗੋਇੰਗ ਟੂ ਬੀ ਅਗੇਨ ਇਨ 2024। ਮੈਂ ਯੂ ਨੋ ਬਰੀਫਲੀ ਅਗਰ ਤੁਸੀਂ ਸਾਡੇ ਵਿਊਅਰਸ ਨੂੰ ਥੋੜ੍ਹਾ ਜਿਹਾ ਸਮਝਾ ਸਕੋ। देखो एक जी डिस्ट्रिक्ट होंगी है, कई किस्म की डिस्ट्रिक्ट होंगी, लैजिसलेटिव डिस्ट्रिक्ट कहते हैं। एक फैडरल होंगी है जिथे आप कांग्रेस की वोट करते हैं। आई अंडरस्टैंड न्यूयॉर्क विच पहले 27 सीगियां, इस साल घट हो गया 26 हो गया। वी लॉस्ट बाय 89 पीपल। हाँ जी और वो 89 भी है ਜਿਹੜੇ I'm pretty sure पे ਉਹਦੇ ਵਿੱਚ ਮੈਜੋਰਟੀ ਹੈ ਜਿਹੜੀ ਉਹ ਸਾਡੇ ਬੰਦੇ ਸੀ ਜਿਹਨੇ ਫਾਰਮ ਨਹੀਂ ਭਰੇ। हर 10 साल बाद इस मुल्क विच सेंसस ਹੁੰਦਾ है। ਉਹ ਜਿਹੜੀ ਪੋਪੂਲੇਸ਼ਨ ਗਰੋਥ ਹੁੰਦੀ ਹੈ, ਪੋਪੂਲੇਸ਼ਨ ਚੇਂਜ ਹੁੰਦੀ ਹੈ, ਉਸ ਦੇ ਬੇਸ 'ਤੇ ਜਿਹੜੀ ਇਹ ਰੀਡਿਸਟ੍ਰਿਕਟਿੰਗ ਹੁੰਦੀ ਹੈ। ਰੀਡਿਸਟ੍ਰਿਕਟਿੰਗ ਦਾ ਮਤਲਬ ਹੈ ਕਿ ਜਿਹੜੀ ਡਿਸਟ੍ਰਿਕਟ ਹੈ ਜਿਹਦੇ ਤੁਸੀਂ ਵੋਟ ਕਰਦੇ ਹੋ, ਭਾਵੇਂ ਉਹ ਫੈਡਰਲ ਹੈ ਭਾਵੇਂ ਉਹ ਲੋਕਲ ਹੈ, ਉਸ ਜਿਹੜੀ ਲੋਕਲ ਸਟੇਟ ਦੀ ਹੈ ਉਸ ਵਿੱਚ ਅਸੈਂਬਲੀ ਦੀ ਹੁੰਦੀ ਹੈ, ਸੈਨੇਟ ਦੀ ਹੁੰਦੀ ਹੈ ਔਰ ਨਾਲੇ ਜਿਹੜੀ ਤੁਹਾਡੀ ਲੋਕਲ ਗਵਰਨਮੈਂਟ ਹੈਗੀ ਹੈ ਉਸ ਦੀ ਵੀ ਹੁੰਦੀ ਹੈ। 2020 ਦੇ ਸੈਂਸਸ ਦੇ ਬੇਸ 'ਤੇ ਅਸੈਂਬਲੀ ਦੀ ਜਿਹੜੀ ਰੀਡਿਸਟ੍ਰਿਕਟਿੰਗ ਹੈ ਉਹ ਹੋਈ, ਉਸ ਨੂੰ ਕੋਰਟ ਵਿੱਚ ਚੈਲੰਜ ਕੀਤਾ ਗਿਆ। ਕੋਰਟ ਨੇ ਆਰਡਰ ਕੀਤਾ ਕਿ ਇਹ ਦੁਬਾਰਾ ਹੋਏ। ਇਜ਼ ਦੈਟ ਵੇਅਰ ਇਟ ਸਟੈਂਡਸ ਰਾਈਟ ਨਾਓ? ਦੈਟਸ ਵੇਅਰ ਇਟ ਸਟੈਂਡਸ ਰਾਈਟ ਨਾਓ। ਜੀ ਇਟ ਗਾਟ ਚੈਲੰਜਡ ਅਪ ਸਟੇਟ। ਕੋਈ ਯੂ ਨੋ ਅਸੀਂ ਜਿੰਨਾ ਮਰਜ਼ੀ ਕਹੀ ਜਾਈਏ ਪਈ ਜਿਹੜਾ ਕੋਰਟ ਸਿਸਟਮ ਆ ਉਹ ਇੱਥੇ ਇੰਡੀਪੈਂਡੈਂਟ ਹੈ, ਇਟਸ ਨਾਟ। ਇਟ ਇਜ਼ ਆਲਵੇਜ਼
ਰਿਪਬਲਿਕਨ ਹੈ ਜਾਂ ਡੈਮੋਕ੍ਰੈਟ ਆ ਜੀ ਦੇਰ ਆਰ ਵੈਰੀ ਫਿਊ ਜੱਜਸ ਜਿਹੜੇ ਕਿ ਦੇ ਲੁੱਕ ਐਟ ਦਾ ਲਾਅ ਦਾ ਵੇ ਇਟ ਸ਼ੁੱਡ ਬੀ ਇੰਟਰਪ੍ਰੈਟਡ ਤੇ ਪਰ ਐਨੀਵੇ ਉਹ ਆਪ ਸਟੇਟ ਜਿਹਨੇ ਚੈਲੰਜ ਕੀਤਾ ਸੀਗਾ ਸੀ ਉਹ ਬੰਦੇ ਨੇ ਹੀ ਜਸਟ ਥਰੂ ਐਨ ਐਪਲੀਕੇਸ਼ਨ ਤੇ ਉਹਦੇ ਨਾਲ ਉਹ ਜੱਜ ਜਿਹੜਾ ਸੀਗਾ ਸੀ ਉਹ ਰਿਪਬਲਿਕਨ ਸੀ ਦਾ ਹੋਲ ਕਾਊਂਟੀ ਇਜ਼ ਰਿਪਬਲਿਕਨ ਉਹਨੇ ਉਹ ਸਾਰੀ ਇਹਨਾਂ ਦੀ ਜਿਹੜੀ ਅਸੈਂਬਲੀ ਤੇ ਸੈਨੇਟ ਦਾ ਡਿਸਟ੍ਰਿਕਟ ਸੀ ਉਹ ਚੱਕ ਕੇ ਬਾਹਰ ਮਾਰੇ ਸੋ ਦੇ ਹੈਡ ਟੂ ਰੀਡੂ ਦਾ ਹੋਲ ਥਿੰਗ ਕਾਂਗਰੈਸ਼ਨਲ ਐਜ਼ ਵੈਲ ਐਜ਼ ਅਸੈਂਬਲੀ ਐਂਡ ਸੈਨੇਟ ਬਟ ਇੰਟਰਸਟਿੰਗਲੀ ਜਿਹੜੇ ਬੰਦੇ ਨੇ ਜਿਹੜਾ ਵੀ ਉਹਨਾਂ ਨੇ ਉਹ ਇੰਡੀਪੈਂਡੈਂਟ ਬੰਦੇ ਨੂੰ ਬਿਠਾ ਲਿਆ ਸੀਗਾ ਸੀ ਟੂ ਕ੍ਰੀਏਟ ਦਾ ਡਿਸਟ੍ਰਿਕਟ ਜੀ he did a better job for us minorities ਅੱਛਾ ਜੀ as compared to ਜਿਹੜੇ ਆਪਾਂ ਕਹਿ ਲਈਏ ਪਈ ਇਲੈਕਟਡ ਜਿਹੜੇ ਨੁਮਾਇੰਦੇ ਹੈਗੇ ਆ ਜੀ ਕਿਉਂਕਿ ਆਈ ਆਲਵੇਜ਼ ਸੇ ਕਿ ਰਿਮੈਂਬਰ ਵਨ ਥਿੰਗ ਜਿਹੜਾ ਬੰਦਾ ਇਲੈਕਟ ਹੁੰਦਾ ਨਾ ਉਹਦੀ ਫਰਸਟ ਪ੍ਰਾਇੋਰਟੀ ਇਜ਼ ਟੂ ਗੈਟ ਰੀ-ਇਲੈਕਟਡ ਜੀ ਜੀ ਠੀਕ ਹੈ ਜੀ ਸੋ ਯੂ ਕਮ ਇਨ ਸੈਕੰਡ ਥਰਡ ਐਂਡ ਫੋਰਥ ਬੇਸਡ ਔਨ ਤੁਹਾਡੇ ਕਿੰਨੇ ਨੰਬਰ ਆ ਜੀ ਨੂਮੈਰੀਕਲੀ ਉਹਦੇ ਡਿਸਟ੍ਰਿਕਟ ਦੇ ਵਿੱਚ ਸੋ ਉਹਨਾਂ ਨੇ ਜਿਸ ਹਿਸਾਬ ਨਾਲ ਡਿਸਟ੍ਰਿਕਟ ਡਰਾਅ ਕੀਤੇ ਸੀਗੇ ਸੀ ਉਹਦੇ ਵਿੱਚ ਫਾਰ ਐਗਜ਼ਾਮਪਲ ਆਈ ਵਿਲ ਗਿਵ ਯੂ ਅ ਪਰਫੈਕਟ ਐਗਜ਼ਾਮਪਲ ਕੈਰੋਲਿਨ ਮਲੋਨੀ ਸ਼ੀ ਲੋਸਟ ਠੀਕ ਹੈ ਜੀ ਨੈਡਲਰ ਜਿੱਤਿਆ ਦੇ ਐਕਚੁਅਲੀ ਇਨ ਓਰੀਜਨਲ ਪਲਾਨ ਦੇ ਬੋਥ ਹੈਡ ਦੇਅਰ ਓਨ ਡਿਸਟ੍ਰਿਕਟਸ ਇਟ ਵਾਜ਼ ਦੈਟ ਪਰਸਨ ਫਰੋਮ ਅਪ ਸਟੇਟ ਜਿਹਨੇ ਉਹ ਜਸਟ ਡਿਸਟ੍ਰਿਕਟ ਰੀਡਰਾਅ ਕੀਤੇ ਆ ਉਹਦੇ ਵਿੱਚ ਉਹਨਾਂ ਨੂੰ ਕੰਬਾਈਨ ਕੀਤਾ ਐਂਡ ਦੇ ਹੈਡ ਟੂ ਫਾਈਟ ਈਚ ਅਦਰ ਅੱਛਾ ਠੀਕ ਹੈ ਨਾ ਸੋ ਇਟਸ ਅ ਪਰਫੈਕਟ ਐਗਜ਼ਾਮਪਲ ਪਈ ਹਾਊ ਮੈਨੀਪੂਲੇਸ਼ਨਸ ਆਰ ਦੇ ਟੇਕ ਪਲੇਸ ਜਦ ਰੀਡਿਸਟ੍ਰਿਕਟਿੰਗ ਹੁੰਦੀ ਆ ਤੇ ਉਹਦੇ ਵਿੱਚ ਪਈ ਐਜ਼ ਅ ਰਾਅ ਐਗਜ਼ਾਮਪਲ ਆਈ ਕੈਨ ਸੇ ਕਿ ਜੀ ਡਿਸਟ੍ਰਿਕਟ ਡਰਾਅ ਹੋ ਰਿਹਾ ਮੈਂ ਬੈਠਾ ਉਹ ਡਿਸਟ੍ਰਿਕਟ ਬਣਾਉਣਾ ਮੈਂ ਦੇਖਦਾ ਹਰਜੋਤ ਹੈ ਜਿਹੜਾ ਹੀ ਕੈਨ ਬੀ ਅ ਥ੍ਰੈਟ ਟੂ ਮੀ I can actually carve out that district in a way ਕਿ ਹਰਜੋਤ ਦਾ ਘਰ ਹੈ ਜਿਹੜਾ ਉਹ ਦੂਜੇ ਡਿਸਟ੍ਰਿਕਟ ਚੱਲ ਜਾਓ ਮੇਰੇ ਡਿਸਟ੍ਰਿਕਟ 'ਚ ਰਹੇ ਹੀ ਨਾ if you are within the striking district of the boundary line. So that's how the boundary line shift. So that is where redistricting plays a major role. Toor ਸਾਹਿਬ ਹਰ 10 ਸਾਲ ਬਾਅਦ ਇਹ ਰੀਡਿਸਟ੍ਰਿਕਟਿੰਗ ਹੁੰਦੀ ਹੈ ਔਰ ਇਸ ਦੇ ਵਿੱਚ ਅਸੀਂ ਐਜ਼ ਅ ਕਮਿਊਨਿਟੀ ਅਸੀਂ ਐਸਪਾਇਰ ਕਰਦੇ ਹਾਂ ਕਿ ਜਿਹੜਾ ਇੱਥੇ ਦਾ ਪੋਲੀਟੀਕਲ ਪ੍ਰੋਸੈਸ ਹੈ ਉਸ ਦੇ ਵਿੱਚ ਸਾਡੀ ਹੋਰ ਪਾਰਟੀਸਪੇਸ਼ਨ ਹੋਏ ਇਹੋ ਜਿਹੀ ਜਿਹੜੀ ਡਿਸੀਜਨ ਲੈਣ ਵਾਲੀ ਪੋਜੀਸ਼ਨਸ ਹਨ ਉਸ ਦੇ ਵਿੱਚ ਸਾਡੀ ਕਮਿਊਨਿਟੀ ਦੇ ਮੈਂਬਰਸ ਹੋਣ ਵੀ ਹੈਵ ਅ ਸੀਟ ਐਟ ਦ ਟੇਬਲ ਅਤੇ ਇਹ ਰੀਡਿਸਟ੍ਰਿਕਟਿੰਗ ਜਿਹੜੀ ਹੈ ਇਸ ਦਾ ਬੇਸਿਸ ਕੀ ਹੁੰਦਾ ਸਾਨੂੰ ਸਮਝਣ ਦੀ ਬੜੀ ਲੋੜ ਹੈ ਤਾਂ ਕਿ ਵੀ ਕੈਨ ਪੁੱਟ ਅ ਸਟੈਪ ਫਾਰਵਰਡ ਜਿਹਦੇ 'ਚ ਅਸੀਂ ਆਪਣੇ ਵਾਸਤੇ ਕੁਝ ਫਾਇਦਾ ਕਰਾ ਸਕੀਏ ਕਿਸ ਬੇਸ 'ਤੇ ਇੱਕ ਡਿਸਟ੍ਰਿਕਟ ਬਣਾਈ ਜਾਂਦੀ ਹੈ ਡਿਸਟ੍ਰਿਕਟ ਬੇਸਿਕਲੀ ਜਿੱਦਾਂ ਤੁਸੀਂ ਗੱਲ ਕੀਤੀ ਹੈ ਸੈਂਸਸ ਹੁੰਦਾ ਹੈ ਸੈਂਸਸ ਦੇ ਵਿੱਚ ਦੇ ਕਾਊਂਟ ਫਸਟ ਨੰਬਰ ਆਫ ਪੀਪਲ ਲਿਵਿੰਗ ਇਨ ਪਰਟੀਕੂਲਰ ਏਰੀਆ ਨੰਬਰ 2 ਯੈਸ ਦੇ ਡੂ ਕਲੈਕਟ ਦੇਅਰ ਐਥਨੀਸਿਟੀ ਠੀਕ ਹੈ ਜੀ ਨਾਟ ਦਾ ਰਿਲੀਜਨ ਦੇਅਰ ਇਜ਼ ਅ ਡਿਫਰੈਂਸ ਜੀ ਠੀਕ ਹੈ ਨਾ ਤੂਰ ਸਾਹਿਬ ਇਹ ਬੜਾ ਇੰਪੋਰਟੈਂਟ ਹੈ ਕਿਉਂਕਿ ਅਸੀਂ ਹਮੇਸ਼ਾ ਇਹ ਸੁਣਦੇ ਹਾਂ ਜੀ ਬਈ ਸਾਡੀ ਬੜੀ ਮੈਜੋਰਟੀ ਹੈਗੀ ਹੈ ਰਿਚਮੰਡ ਹਿੱਲ 'ਚ ਅਤੇ ਸਾਡੇ ਵਾਸਤੇ ਡਿਸਟ੍ਰਿਕਟ ਨਹੀਂ ਬਣ ਰਹੀ ਆਈ ਅੰਡਰਸਟੈਂਡ ਐਜ਼ ਅ ਲਾਇਰ ਕੌਨਸਟੀਟਿਊਸ਼ਨ ਕਹਿੰਦਾ ਹੈ ਕਿ ਤੁਸੀਂ ਰਿਲੀਜਨ ਦੇ ਬੇਸ 'ਤੇ ਜਾਂ ਰੇਸ ਦੇ ਬੇਸ 'ਤੇ ਕੋਈ ਚੀਜ਼ ਕੋਈ ਡਿਸੀਜਨ ਇੱਦਾਂ ਦੇ ਨਹੀਂ ਲੈਂਦੇ ਨਹੀਂ ਕਰ ਸਕਦੇ ਅਤੇ ਆਪਾਂ ਵੋਟ ਇਜ਼ ਦੈਟ ਆਰਗੂਮੈਂਟ ਆਪਾਂ ਕੀ ਇੱਥੇ ਗੱਲ ਕਰ ਰਹੇ ਨਾ ਇਹਦੇ ਵਿੱਚ ਨਾ ਦੇ ਹੈਵ ਦਿਸ ਟਰਮੀਨੋਲੋਜੀ ਦ ਕਮਿਊਨਿਟੀ ਆਫ ਇੰਟਰਸਟ ਜੀ ਕਮਿਊਨਿਟੀ ਆਫ ਇੰਟਰਸਟ ਯੈਸ ਦੈਟਸ ਵਾਟ ਵੀ ਨੀਡ ਟੂ ਅੰਡਰਸਟੈਂਡ ਯਾ ਜੀ ਜਿਹੜੀ ਕਮਿਊਨਿਟੀ ਆਫ ਇੰਟਰਸਟ ਜਿਹੜੀ ਹੁੰਦੀ ਹੈਗੀ ਆ ਨਾ ਵੀ ਨੀਡ ਟੂ ਅੰਡਰਸਟੈਂਡ ਦੈਟ ਜੀ ਭਈ ਅਸੀਂ ਸਿੱਖ ਵੀ ਹਾਂ ਉੱਥੇ ਰਹਿੰਦੇ ਹਿੰਦੂ ਆ ਆਪਣੇ ਕ੍ਰਿਸਚਨ ਆ ਵਿਦਨ ਦੈਟ ਐਥਨੀਸਿਟੀ ਅਸੀਂ ਜਦੋਂ ਉਹਨੂੰ ਬ੍ਰੇਕ ਡਾਊਨ ਕਰੀਏ ਇੰਡੀਅਨਸ ਹੈਗੇ ਆ ਠੀਕ ਹੈ ਜੀ ਹਿਸਪੈਨਿਕ ਹੈਗੇ ਆ ਜੀ ਕਾਕੇਸ਼ੀਅਨਸ ਹੈਗੇ ਆ ਠੀਕ ਹੈ ਜੀ ਅਤੇ ਉਹ ਫਿਰ ਇਹ ਦੇਖਦੇ ਆ ਭਈ ਇਹਨਾਂ ਦੀਆਂ ਜਿਹੜੀਆਂ ਰਿਕੁਆਇਰਮੈਂਟਸ ਆ ਉਹ ਕਿੱਦਾਂ ਆ ਠੀਕ ਹੈ ਜੀ ਵੈਦਰ ਦੋਜ਼ ਆਰ ਸਕੂਲ ਐਜੂਕੇਸ਼ਨਲ ਰਿਕੁਆਇਰਮੈਂਟਸ ਠੀਕ ਹੈ ਜੀ ਔਰ ਮੈਡੀਕਲ ਰਿਕੁਆਇਰਮੈਂਟਸ ਕਿਉਂਕਿ ਫੰਡਿੰਗ ਜਿਹੜੀ ਫੈਡਰਲ ਫੰਡਿੰਗ ਡਿਸਟਰੀਬਿਊਟ ਹੁੰਦੀ ਆ ਦੈਟ ਇਜ਼ ਬੇਸਿਕਲੀ ਬੇਸਡ ਔਨ ਪਾਪੂਲੇਸ਼ਨ ਠੀਕ ਹੈ ਔਰ ਉਹ ਕਾਹਦੇ ਵਾਸਤੇ ਉਹ ਹੌਸਪੀਟਲ ਸਕੂਲਸ ਰੋਡਸ ਐਂਡ ਬਲਾ ਐਵਰੀਥਿੰਗ ਠੀਕ ਹੈ ਸੇਮ ਵੇ ਜਦ ਡਿਸਟ੍ਰਿਕਟ ਉਹ ਡਰਾ ਕਰਦੇ ਆ ਉਹ ਇਹ ਦੇਖਦੇ ਆ ਭਈ ਦ ਪਰਸਨ ਹੂ ਇਜ਼ ਗੋਇੰਗ ਟੂ ਰਿਪਰੈਜ਼ੈਂਟ ਦਿਸ ਪਰਟੀਕੂਲਰ ਡਿਸਟ੍ਰਿਕਟ ਕੈਨ ਹੀ ਰਿਪਰੈਜ਼ੈਂਟ ਆਲ ਦੀਜ਼ ਵੇਰੀਅਸ ਐਥਨਿਕ ਗਰੁੱਪਸ ਅੱਛਾ ਜੀ ਨਾਟ ਰਿਲੀਜੀਅਸ ਗਰੁੱਪਸ ਜੀ ਠੀਕ ਹੈ ਨਾ ਜੀ ਕਿਉਂਕਿ the constitution says that government has to be neutral from religion ਜੀ ਠੀਕ ਹੈ ਨਾ ਕਈ ਵਾਰੀ ਫਾਰ ਐਗਜ਼ਾਮਪਲ ਆਪਣੇ ਕਹਿੰਦੇ ਜੀ ਆਖੇ ਸਾਡੇ ਗੁਰਦੁਆਰਿਆਂ ਨੂੰ ਫੰਡਿੰਗ ਨਹੀਂ ਆਉਂਦੀ ਇਟਸ ਅ ਰਿਲੀਜੀਅਸ ਇੰਸਟੀਟਿਊਸ਼ਨ ਜੀ
ਚਰਚਿਸ ਡੋਂਟ ਗੈਟ ਦਾ ਫੰਡਿੰਗ ਜੀ ਬਟ ਉਹਨਾਂ ਨੂੰ ਪਤਾ ਹੈ ਵੀ ਅਸੀਂ ਕਿੱਦਾਂ ਫੰਡਿੰਗ ਲੈਣੀ ਆ ਦੇ ਕ੍ਰੀਏਟ ਚਰਚ ਦੇ ਕ੍ਰੀਏਟ ਸੈਪਰੇਟ ਇੰਸਟੀਟਿਊਸ਼ਨ ਉਹਦੇ ਵਾਸਤੇ ਉਹਨਾਂ ਨੇ ਸੈਪਰੇਟ ਐਂਟਰੈਂਸ ਰੱਖੀ ਹੋਈ ਹੈ ਸਭ ਕੁਝ ਕੀਤਾ ਹੈ ਸੋ ਦੇ ਸੇ ਓਕੇ ਦਿਸ ਇਜ਼ ਹਰਜੋਤ ਦਿਸ ਇਜ਼ ਹਰਪ੍ਰੀਤ ਹਰਪ੍ਰੀਤ ਹੈ ਜਿਹੜਾ ਰਿਲੀਜੀਅਸ ਹੈਗਾ ਆ ਹਰਜੋਤ ਹੈ ਜਿਹੜਾ ਇਟਸ ਨੋਨ ਰਿਲੀਜੀਅਸ ਇੱਕ ਕਮਿਊਨਿਟੀ ਆਰਗੇਨਾਈਜੇਸ਼ਨ ਹਰਜੋਤ ਨੂੰ ਪੈਸੇ ਆਈ ਜਾਂਦੇ ਈਵਨ ਦੋ ਹਰਜੋਤ ਹੈ ਜਿਹੜਾ ਹੀ ਇਜ਼ ਪੁਟਿੰਗ ਦ ਮਨੀ ਰਾਈਟ ਦੇਅਰ ਬੈਕ ਜਿੱਥੇ ਹਰਪ੍ਰੀਤ ਹੈਗਾ ਸੋ ਦੋਜ਼ ਆਰ ਦਾ ਫੈਕਟਰਸ ਵਿਚ ਵੀ ਨੀਡ ਟੂ ਅੰਡਰਸਟੈਂਡ ਔਰ ਉਹਦੇ ਵਾਸਤੇ ਅਗੇਨ ਇਟ ਗੋਜ਼ ਡਾਊਨ ਟੂ ਹਾਊ ਦਾ ਕਮਿਊਨਿਟੀ ਬ੍ਰੇਕ ਡਾਊਨ ਇਜ਼ ਜੀ ethnically and linguistically then later on ਅੱਛਾ ਜੀ ਕਿਉਂਕਿ ਲੈਂਗੁਏਜ ਹੈ ਜਿਹੜੀ that also matters ਠੀਕ ਹੈ yeah ਹਰਪ੍ਰੀਤ ਜੀ ਇਹ ਬਹੁਤ ਇੰਪੋਰਟੈਂਟ ਹੈ ਸਾਡੇ ਸਾਰਿਆਂ ਲਈ ਸਮਝਣ ਲਈ ਕਿਉਂਕਿ ਅਸੀਂ ਸਮਝਾਂਗੇ ਤਾਂ ਹੀ ਅਸੀਂ ਜਿਹੜਾ ਕਮਿਊਨਿਟੀ ਆਫ ਇੰਟਰਸਟ ਲੈ ਕੇ ਸਾਰੀ ਕਮਿਊਨਿਟੀ ਨੂੰ ਇਕੱਠੇ ਲੈ ਕੇ ਚੱਲ ਸਕਦੇ ਹਾਂ ਅਸੀਂ ਇਸ ਸੁਸਾਇਟੀ ਵਿੱਚ ਅਲੱਗ-ਅਲੱਗ ਨਹੀਂ ਚੱਲ ਸਕਦੇ ਅੱਡ-ਅੱਡ ਨਹੀਂ ਚੱਲ ਸਕਦੇ ਅਸੀਂ ਇਹ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ ਦ ਵੇ ਫਾਰਵਰਡ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ ਮੈਂ ਤੁਹਾਡਾ ਹੋਸਟ ਹਰਜੋਤ ਸਿੰਘ ਤੂਰ ਸਾਹਿਬ ਜਿਹੜੀ ਅਸੀਂ ਗੱਲ ਪਹਿਲਾਂ ਕਰ ਰਹੇ ਸਾਂ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਕਮਿਊਨਿਟੀ ਦੀ ਸਾਨੂੰ ਇਹ ਸਮਝਣ ਦੀ ਬੜੀ ਲੋੜ ਹੈ ਕਿ ਸਿਰਫ ਰਿਲੀਜੀਅਸ ਕਮਿਊਨਿਟੀ ਜਿਹੜੀ ਹੈ ਉਸ ਦੀ ਰਿਕਗਨੀਸ਼ਨ ਇਸ ਮੁਲਕ ਵਿੱਚ ਨਹੀਂ ਹੁੰਦੀ ਰਾਈਟ ਅਸੀਂ ਫਾਰ ਪੋਲੀਟੀਕਲ ਪਰਪਸਿਸ ਅਸੀਂ ਯੂਰਪ ਵਿੱਚ ਦੇਖਦੇ ਹਾਂ ਕਈ ਕੰਟਰੀਜ਼ ਵਿੱਚ ਅਸੀਂ ਇੰਗਲੈਂਡ ਵਿੱਚ ਵੀ ਦੇਖਦੇ ਹਾਂ ਉੱਥੇ ਗਰੁੱਪਸ ਏਰੀਆਜ਼ ਹੈਗੇ ਜਿੱਥੇ ਇੱਥੇ ਮੁਸਲਿਮਸ ਰਹਿੰਦੇ ਨੇ ਇੱਥੇ ਦੂਸਰੇ ਗਰੁੱਪਸ ਰਹਿੰਦੇ ਨੇ US ਵਿੱਚ ਅਸੀਂ ਕਾਫੀ ਹੋਮੋਜਨਿਟੀ ਦੇਖਦੇ ਹਾਂ ਇੱਦਾਂ ਦੇ ਐਜ਼ ਸੱਚ ਗਰੁੱਪਸ ਨਹੀਂ ਬਣੇ ਹੋਏ ਔਰ ਉਸ ਦੀ ਇਹ ਦਿਸ ਇਜ਼ ਵਨ ਆਫ ਦ ਰੀਜ਼ਨਸ ਅਦਰਵਾਈਜ਼ ਸੈਗਰੀਗੇਸ਼ਨ ਹੋ ਜਾਂਦੀ ਰਾਈਟ ਬਟ ਜਿਹੜੀ ਕਮਿਊਨਿਟੀ ਹੈ ਤੁਸੀਂ ਗੱਲ ਕਹੀ ਕਮਿਊਨਿਟੀ ਆਫ ਇੰਟਰਸਟ ਸੈਂਸਸ ਵਿੱਚ ਇੱਕ ਚੀਜ਼ ਸਾਹਮਣੇ ਆਈ ਸੀ ਔਰ ਅਸੀਂ ਵੇਖਿਆ ਕਈ ਲੋਕਾਂ ਨੇ ਸਾਹਮਣੇ ਆ ਕੇ ਕਿਹਾ ਸਿੱਖ ਰਾਈਟ ਫਿਰ ਵੀ ਐਜ਼ ਯੂ ਆਰ ਆਲਸੋ ਟੈਲਿੰਗ ਮੀ ਅਰਲੀਅਰ ਕਿ ਨਿਊਯਾਰਕ ਦੇ ਜਿਹੜਾ ਚਾਰਟਰ ਹੈ ਰੈਕਡ ਹੈ ਜੋ ਵੀ ਹੈਗਾ ਉਸ ਦੇ ਵਿੱਚ ਸਿੱਖ ਨੂੰ ਈਵਨ ਫॉर द ਪਰਪਸ ਆਫ ਹੇਟ ਕ੍ਰਾਈਮ ਅਲੱਗ ਨਹੀਂ ਰਿਕਗਨਾਈਜ਼ ਕੀਤਾ ਜਾਂਦਾ ਬਿਲਕੁਲ ਨਹੀਂ ਕੀਤਾ ਜਾਂਦਾ ਉਹ ਕਿਉਂਕਿ ਦੇਰ ਆਰ ਸਮ ਰੂਲਸ ਐਂਡ ਰੈਗੂਲੇਸ਼ਨ ਬੇਸਡ ਔਨ ਦੈਟ ਜੀ ਪਤਾ ਇੱਦਾਂ ਲੱਗਾ ਅਬਾਊਟ ਆਈ ਥਿੰਕ ਅਬਾਊਟ 2 months ago ਇੱਕ ਕੋਈ ਸੀਗਾ ਸੀ ਨਾ ਉੱਥੇ ਨਾ ਕਲਰਜੀ ਨੂੰ ਸੱਦਿਆ ਸੀ ਜੀ ਫਰੋਮ ਨਿਊਯਾਰਕ ਸਿਟੀ ਜੀ ਐਂਡ ਆਈ ਹੈਪਨ ਟੂ ਪਾਰਟ ਆਫ ਦੈਟ ਕਲਰਜੀ ਮੈਂਬਰ ਜੀ ਉੱਥੇ ਉਹਨਾਂ ਨੇ ਜਦੋਂ ਨਾ ਉਹਨਾਂ ਦਾ ਵੈਨ ਦੇ ਟਾਕਡ ਅਬਾਊਟ ਹੇਟ ਕ੍ਰਾਈਮਸ ਜੀ ਠੀਕ ਹੈ ਦੇ ਟਾਕਡ ਅਬਾਊਟ ਹੇਟ ਕ੍ਰਾਈਮਸ ਅਗੇਂਸਟ Jews and Muslims and other minorities ਜੀ ਜੀ Hispanics and things they didn't even touch Sikhs at all ਜੀ ਅਸੀਂ ਜਦੋਂ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦਾ ਆਖੇ ਭਈ ਜੋ ਮੇਰੇ ਕੋਲ ਸਟੈਟਿਸਟਿਕਸ ਹੈ ਦੇ ਆਰ ਬੇਸਡ ਔਨ ਵਾਟ ਦਾ ਨਿਊਯਾਰਕ ਸਟੇਟ ਚਾਰਟਰ ਸੇਜ਼ ਜੀ ਔਰ ਕਹਿੰਦਾ ਉਹਦੇ ਵਿੱਚ ਸਿੱਖਾਂ ਦੀ ਜੁਦੀ ਕੈਟਾਗਰੀ ਨਹੀਂ ਹੈ ਸੋ ਆਫਟਰ ਆਈ ਲੈਫਟ ਫਰੋਮ ਦੇਅਰ ਮੈਂ ਆਪਣੇ ਜਿਹੜੇ ਮੁੰਡੇ ਪੁਲਿਸ ਦੇ ਵਿੱਚ ਹੈਗੇ ਉਹਨਾਂ ਵਿੱਚੋਂ ਕਿਸੇ ਮੁੰਡੇ ਨਾਲ ਮੈਂ ਗੱਲ ਕੀਤੀ ਮੈਂ ਕਿਹਾ ਯਾਰ ਦਿਸ ਇਜ਼ ਵਾਟ ਆਈ ਵਾਸ ਟੋਲਡ ਉਹ ਕਹਿੰਦਾ ਤੂਰ ਸਾਹਿਬ ਬਿਲਕੁਲ ਸਹੀ ਗੱਲ ਹੈ ਕਹਿੰਦਾ ਜਦ ਤੁਸੀਂ ਆਉਂਦੇ ਆ ਕਹਿੰਦਾ ਆਖੇ ਜੇ ਕੋਈ ਉੱਦਾਂ ਦਾ ਕੇਸ ਹੁੰਦਾ ਆ ਜੀ ਤੇ ਹੇਟ ਕ੍ਰਾਈਮ ਦਾ ਜੇ ਅਸੀਂ ਉਹਨੂੰ ਐਜ਼ ਅ ਹੇਟ ਕ੍ਰਾਈਮ ਉਹਨੂੰ ਟਰੀਟ ਕਰਨਾ ਰਜਿਸਟਰ ਕਰਨਾ ਆ ਜੀ ਤਾਂ ਉਹਦੇ ਵਿੱਚ ਕਹਿੰਦਾ ਭਈ ਜਿਹੜਾ ਉਹਨੂੰ ਨਾ ਐਜ਼ ਏ ਮੁਸਲਮਾਨ ਲਿਖ ਕੇ ਪ੍ਰਿੰਟ ਕਰਕੇ ਕੱਟ ਕੇ ਤਾਂ ਫਿਰ ਸਿੱਖ ਲਿਖਦੇ ਆ ਜੀ ਉਹਦੇ ਵਿੱਚ ਕੋਈ ਚੇਂਜਸ ਵਗੈਰਾ ਵਿਦ ਇਨ ਲਾਸਟ ਕਪਲ ਆਫ ਵੀਕਸ ਕੋਈ ਆਈਆਂ ਨਹੀਂ ਆਈਆਂ ਮੈਨੂੰ ਨਹੀਂ ਪਤਾ ਬਿਕਾਜ਼ ਵੀ ਹੈਵ ਅ ਨਿਊ ਮੇਅਰ ਵੀ ਹੈਵ ਅ ਨਿਊ ਪੁਲਿਸ ਕਮਿਸ਼ਨਰ ਜੀ ਦੇ ਆਰ ਕਨਸਟੈਂਟਲੀ updating the system but I was like what the heck but then I realized ਕਿ ਜਿਹੜਾ ਜਿੱਦਾਂ ਉਹ ਰਿਲੀਜੀਅਸ ਗਾਰਬ ਬਿੱਲ ਜਿਹੜਾ ਪਾਸ ਹੋਇਆ ਸੀਗਾ 2019 ਚ ਜਾ ਕੇ ਗਵਰਨਰ ਕੋਮੋ ਨੇ 9 ਅਪ੍ਰੈਲ 2019 ਨੂੰ ਸਾਈਨ ਹੋਇਆ ਉਹ ਜੀ 2012 ਤੋਂ ਉਹ ਪੁਸ਼ ਕਰ ਰਹੇ ਸੀ ਅਸੀਂ ਜੀ ਠੀਕ ਹੈ ਜੀ ਜੀ ਇਟ ਵਾਸ ਗੈਟਿੰਗ ਪਾਸਡ ਇਨ ਅਸੈਂਬਲੀ ਬਟ ਨਾਟ ਇਨ ਸੈਨੇਟ ਕਿਉਂਕਿ ਸੈਨੇਟ ਦੇ ਵਿੱਚ ਰਿਪਬਲਿਕਨ ਸੀ ਦੇ ਨੈਵਰ ਵਾਂਟਡ ਇਟ ਟੂ ਬ੍ਰਿੰਗ ਔਨ ਦ ਫਲੋਰ ਸੋ ਉਸ ਚੀਜ਼ ਨੂੰ ਜੇ ਇੰਨਾ ਟਾਈਮ ਲੱਗ ਸਕਦਾ ਜੀ ਤਾਂ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਬਿਕਾਜ਼ ਅਸੀਂ ਨਾ ਜਦ ਗੱਲ ਕਰਦੇ ਹਾਂ ਵੀ ਡੋਂਟ ਲੁੱਕ ਐਟ ਆਲ ਥੀਸ ਫੈਕਟਰਸ ਹੁਣ ਜਿਵੇਂ ਸੈਂਸਸ ਹੋਇਆ ਸੀ ਜਦੋਂ ਜੀ 2020 ਦੇ ਸੈਂਸਸ ਦੇ ਵਿੱਚ ਮੇਰੀ ਇੰਨੀ ਇੰਟਰੈਕਸ਼ਨ ਕਨਵਰਸੇਸ਼ਨ ਵਗੈਰਾ ਨਹੀਂ ਹੋਈ ਕੁਛ ਆਪਣਾ ਗਰੁੱਪਸ ਜਿਹੜੇ ਸੀਗੇ ਸੀ ਇਨਵੋਲਵਡ ਪਰ 2010 ਦੇ ਵਿੱਚ ਆਈ ਹੈਡ ਵੈਰੀ ਡੀਟੇਲ ਕਨਵਰਸੇਸ਼ਨ ਵਿਦ ਆਪਣੇ ਸਿੱਖ ਕੋਲੀਸ਼ਨ ਯੂਨਾਈਟਿਡ ਸਿੱਖਸ ਸਾਲਡੈਫ ਦੇਰ ਆਰ ਸਮ ਆਪਣੀਆਂ ਨਾ ਇਹਨਾਂ ਦੀਆਂ ਇਕਨਾ ਮੁਸਲਮਾਨਾਂ ਦੀ ਵਿਚ ਇਜ਼ ਵਨ ਆਫ ਦ ਵੈਰੀ ਵੈਲ ਬੈਸਟ ਆਰਗੇਨਾਈਜ਼ਡ ਨਾਨ ਪ੍ਰੋਫਿਟ ਹਾਂਜੀ
ਤੇ ਹੋਰ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਸੀ ਨਾ ਜਿਹੜੀਆਂ ਸਾਊਥ ਏਸ਼ੀਅਨ ਆਰਗੇਨਾਈਜੇਸ਼ਨ ਆਪਾਂ ਕਹਿ ਲਈਏ ਵਿੱਚ ਹੀ ਉਹਨਾਂ ਦੇ ਵਿੱਚ ਮਲਿਆਲੀ ਗਰੁੱਪ ਸੀਗੇ ਸੀ ਥੋੜ੍ਹੇ ਜਿਹੇ ਜੀ we were talking about the how to mention that when ਤੁਸੀਂ ਜਦ ਫਾਰਮ ਫਿਲ ਕਰਦੇ ਹੋ ਕਿਉਂਕਿ everything then goes up to redistricting they are all like pieces ਜਿੱਦਾਂ ਮੈਂ ਕਿਹਾ ਸੀ ਨਾ ਹਰ ਇੱਕ ਪੁਰਜਾ ਪ੍ਰੋਪਰਲੀ ਕੰਮ ਫਿੱਟ ਹੋਣਾ ਚਾਹੀਦਾ ਕੰਮ ਕਰਨਾ ਚਾਹੀਦਾ ਜੀ ਹੁਣ ਹੁੰਦਾ ਕੀ ਆ ਭਈ ਇਹ ਕਹਿੰਦੇ ਜੀ ਅਸੀਂ ਆਪਣੇ ਆਪ ਨੂੰ ਨਾ ਅਦਰ ਕਰਕੇ ਤਾਂ ਸਿੱਖ ਲਿਖਣਾ ਠੀਕ ਹੈ ਜੀ ਠੀਕ ਹੈ ਤੁਸੀਂ ਅਦਰ ਕਰ ਦਿੱਤਾ ਤੁਸੀਂ ਉਹਦੇ ਵਿੱਚ ਸਬ ਕਾਲਮ ਦੇ ਵਿੱਚ ਜਾ ਕੇ ਸਿੱਖ ਲਿਖ ਦਿੱਤਾ ਠੀਕ ਹੈ ਹੁਣ ਇਸ਼ੂ ਇਹ ਆ ਵੀ ਤੁਹਾਨੂੰ ਐਜ਼ ਏ ਸਿੱਖ ਕੌਣ ਕਾਊਂਟ ਕਰਦਾ ਨੋਬਾਡੀ ਅਨਲੈਸ ਤੁਹਾਡਾ ਕੋਈ ਪਰਟੀਕੂਲਰ ਇਸ਼ੂ ਆ ਦੈਨ ਯੂ ਹੈਵ ਟੂ ਗੋ ਟੂ ਸੈਂਸਸ ਐਸ ਦੈਮ ਕਿ ਸਾਨੂੰ ਆ ਇੱਦਾਂ ਵੀ ਨੀਡ ਦਿਸ ਬ੍ਰੇਕ ਡਾਊਨ ਆਫ ਦੀ ਅਦਰ ਜੀ ਉਹ ਸੈਂਸਸ ਵਾਲਿਆਂ ਨਾਲ ਆਪਾਂ ਬਿੱਲ ਦੇ ਦੇਣਾ ਵੀ ਠੀਕ ਹੈ ਤੁਹਾਨੂੰ ਬ੍ਰੇਕ ਡਾਊਨ ਅਸੀਂ ਦੇਵਾਂਗੇ ਦਿਸ ਇਜ਼ ਗੋਇੰਗ ਟੂ ਬੀ ਦਾ ਕਾਸਟ ਪਰ ਅਦਰ ਦੇ ਵਿੱਚ ਜਦ ਤੁਸੀਂ ਆ ਜਾਂਦੇ ਆ ਜਦੋਂ ਰੀਡਿਸਟ੍ਰਿਕਟਿੰਗ ਹੁੰਦੀ ਆ ਉਹਦੇ ਵਿੱਚ ਅਦਰ ਡਜ਼ਨਟ ਮੈਟਰ ਉਹਦੇ ਵਿੱਚ ਇਹ ਦੇਖਦੇ ਆ ਉਹ ਦੇਖਦੇ ਆ ਭਈ ਫਾਰ ਐਗਜ਼ਾਮਪਲ ਉਹਦੇ ਵਿੱਚ ਨਾ ਹੈਗੇ ਆ ਆਪਣੇ ਹਿਸਪੈਨਿਕ ਨਾਨ ਹਿਸਪੈਨਿਕ ਜਿੱਦਾਂ ਆਉਂਦਾ ਆ ਠੀਕ ਹੈ ਅੱਗੇ ਜਾ ਕੇ ਬ੍ਰੇਕ ਡਾਊਨ ਆਉਂਦੀ ਹੈਗੀ ਆ ਭਈ ਤੁਸੀਂ ਕਾਕੇਸ਼ੀਅਨ ਹੋ ਠੀਕ ਹੈ ਜੀ ਤੁਸੀਂ ਆਪਣੇ ਹੈਗਾ ਆ ਅਫਰੀਕਨ ਅਮਰੀਕਨ ਹੋ ਠੀਕ ਹੈ ਜੀ ਤੁਸੀਂ ਏਸ਼ੀਅਨ ਹੋ ਜੀ ਤੁਸੀਂ ਸਾਊਥ ਏਸ਼ੀਅਨ ਹੋ ਜੀ ਲਾਈਕ ਦੈਟ ਜੀ ਜੇ ਤਾਂ ਤੁਸੀਂ ਸਾਊਥ ਏਸ਼ੀਅਨ ਆਪਣੇ ਆਪ ਨੂੰ ਕਾਊਂਟ ਕਰਦੇ ਆ ਜੀ ਠੀਕ ਹੈ ਕਿਉਂਕਿ ਫਰਦਰ ਜਦ ਤੁਸੀਂ ਅਦਰ 'ਚ ਚਲੇ ਗਏ ਦੈਟ ਇਜ਼ ਟੋਟਲੀ ਡਿਫਰੈਂਟ ਨਾਓ ਯੂ ਆਰ ਨਾਟ ਪਾਰਟ ਆਫ ਸਾਊਥ ਏਸ਼ੀਅਨ ਐਟ ਆਲ ਜੀ ਉਹ ਇਹ ਦੇਖਦੇ ਆ ਭਈ ਭਾਈ ਇੱਥੇ ਸਾਊਥ ਏਸ਼ੀਅਨ ਪੋਪੂਲੇਸ਼ਨ ਕਿੰਨੀ ਹੈ ਏਸ਼ੀਅਨ ਕਿੰਨੀ ਹੈ ਬਲੈਕਸ ਕਿੰਨੇ ਆ ਵਾਈਟਸ ਕਿੰਨੇ ਆ ਜੀ ਬੇਸਡ ਔਨ ਦੈਟ ਦੈਨ ਦੇ ਲੁੱਕ ਐਟ ਉਹ ਤੋਂ ਬਾਅਦ ਫਰਦਰ ਬ੍ਰੇਕ ਡਾਊਨ ਲਾਈਕ ਕਮਿਊਨਿਟੀ ਆਫ ਇੰਟਰਸਟ ਵੀ ਇਹਨਾਂ ਦੇ ਕਿਹੜੇ ਇੰਟਰਸਟ ਹੈਗੇ ਆ ਕਹਿਣ ਦਾ ਮਤਲਬ ਇਹ ਕਿ ਜਦ ਅਸੀਂ ਇੰਟਰਸਟ ਗਰੁੱਪ ਬਣਦੇ ਆ ਜਿਸਦੇ 'ਚੋਂ ਇੰਟਰਸਟਿਡ ਹੋਣ ਜਦ ਆਪਾਂ ਅਦਰ ਕਹਿਤਾ ਤੇ ਉਹਨਾਂ ਨੇ ਤਾਂ ਸਾਨੂੰ ਵੇਖਣਾ ਵੀ ਨਹੀਂ ਉਹ ਸਾਈਡ ਦੇ ਅਦਰ ਹੀ ਚਲਾ ਗਿਆ ਤੇ ਅਗਰ ਰੀਡਿਸਟ੍ਰਿਕਟਿੰਗ ਜੈਸੀ ਚੀਜ਼ ਵਾਸਤੇ ਹੀ ਵੈਨ ਦੇ ਆਰ ਫਾਰਮਿੰਗ ਦੋਜ਼ ਡਿਸਟ੍ਰਿਕਟਸ ਵੋਟ ਦੇ ਗੋਇੰ ਟੂ ਲੁੱਕ ਐਟ ਇਸ ਕਿ ਇਹ ਸਾਊਥ ਏਸ਼ੀਅਨਸ ਦਾ ਗਰੁੱਪ ਹੈਗਾ ਐਗਜ਼ੈਕਟਲੀ ਇੱਥੇ ਇੰਨੀ ਪੋਪੂਲੇਸ਼ਨ ਹੈ ਦੇ ਸ਼ੁੱਡ ਹੈਵ ਅ ਰਿਪਰੈਜ਼ੈਂਟੇਟਿਵ ਤੇ ਉਹ ਜਿਹੜੀ ਡਿਸਟ੍ਰਿਕਟ ਹੈ ਅਦਰ ਹੈ ਜਿਹੜਾ ਬਾਹਰ ਆ ਅਦਰ ਜਿਹੜਾ ਹੈ ਅਦਰ ਇਜ਼ ਨਾਟ ਪਾਰਟ ਆਫ ਦੈਟ ਸਾਊਥ ਏਸ਼ੀਅਨ ਐਨੀਮੋਰ ਕਿਉਂਕਿ ਅਦਰ ਹੈ ਜਿਹੜਾ ਇਟਸ ਅ ਟੋਟਲੀ ਡਿਫਰੈਂਟ ਕਾਲਮ ਜੀ ਥੱਲੇ ਜਾ ਕੇ ਜੀ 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 ਠੀਕ ਹੈ ਨਹੀਂ ਜੀ ਜੀ ਔਰ ਇਸੇ ਤਰ੍ਹਾਂ ਹੀ ਕੁਛ ਇੱਕ ਜਿਹੜੇ ਹੋਰ ਵੀ ਹੈਗੇ ਆ ਐਤਕੀ ਇਟ ਵਾਜ਼ ਇੰਟਰਸਟਿੰਗ ਟੂ ਸੀ ਕਿ ਕਈਆਂ ਨੇ ਨਾ ਆਪਣੇ ਆਪ ਨੂੰ ਇੰਡੋ ਕੈਰੀਬੀਅਨਸ ਨੇ ਆਪਣੇ ਆਪ ਨੂੰ ਸੈਪਰੇਟ ਕਰ ਦਿੱਤਾ ਫਿਰ ਇੰਡੋ ਕੈਰੀਬੀਅਨਸ ਦੇ ਵਿੱਚ ਉਹਨਾਂ ਦੀ ਫਰਦਰ ਬ੍ਰੇਕ ਡਾਊਨ ਸੀ ਆਰ ਯੂ ਏ ਜਮੈਕਨ ਔਰ ਸਮ ਅਦਰ ਕੈਟਾਗਰੀਜ਼ ਜੀ ਠੀਕ ਹੈ ਨਾ ਉਹ ਮੈਨੂੰ ਦੇਖਣਾ ਪੈਣਾ ਆਈ ਡੋਂਟ ਹੈਵ ਦਾ ਹੋਲ ਥਿੰਗ ਇਨ ਫਰੰਟ ਆਫ ਮੀ ਜੀ ਬਟ ਇਟ ਵਾਜ਼ ਰੀਅਲੀ ਇੰਟਰਸਟਿੰਗ ਟੂ ਸੀ ਪਈ ਹਾਊ ਦਾ ਬ੍ਰੇਕ ਡਾਊਨ ਵਾਜ਼ ਔਰ ਉਹ ਬ੍ਰੇਕ ਡਾਊਨ ਹੈ ਜਿਹੜੀ ਦ ਫਰਦਰ ਯੂ ਬ੍ਰੇਕ ਇਟ ਡਾਊਨ ਦ ਲੈਸਰ ਦਾ ਚਾਂਸਸ ਆਰ ਕਿ ਤੁਹਾਡੀ ਜਿਹੜੀ ਆ ਰੀਡਿਸਟ੍ਰਿਕਟਿੰਗ ਦੇ ਵਿੱਚ ਤੁਹਾਡੀ ਸੇ ਆ ਇਟ ਵਿਲ ਬੀ ਦੇਅਰ ਇਹ ਇੱਕ ਬੜਾ ਇੰਪੋਰਟੈਂਟ फैक्टर ਤੁਸੀਂ ਸਮਝਾਇਆ ਇਟ ਇਟਸ ਅ ਬਿਗ ਫੈਕਟਰ ਯਾ ਐਂਡ ਇਸੀ ਕਰਕੇ ਅਸੀਂ ਮੈਂ ਹਮੇਸ਼ਾ ਕਹਿੰਦਾ ਕਿ ਯੂ ਨੋ ਵੀ ਆਰ ਸੋ ਥੈਂਕਫੁਲ ਟੂ ਪੀਪਲ ਲਾਈਕ ਯੂ ਜਿਨ੍ਹਾਂ ਨੇ ਪਾਇਨੀਅਰ ਕੀਤਾ ਜਿਹੜੇ ਅੱਗੇ ਗਏ ਔਰ ਤੁਸੀਂ ਇਹ ਚੀਜ਼ ਹੰਡਾਈ ਹੈ ਤੁਸੀਂ ਇਹ ਫੇਸ ਕੀਤੀ ਹੈ ਔਰ ਤੁਸੀਂ ਇਹ ਜਿਹੜੀ ਇਨਫੋਰਮੇਸ਼ਨ ਹੈ ਨੌਲੇਜ ਹੈ ਇਹ ਯੂ ਨੋ ਕਮਿਊਨਿਟੀ ਦੇ ਫਿਊਚਰ ਲੀਡਰਸ ਨੂੰ ਪਾਸ ਔਨ ਕਰ ਰਹੇ ਹੋ ਤੁਸੀਂ ਹਾਲੇ ਇਸ ਦੇ ਉੱਪਰ ਯੂ ਨੋ ਦੇਅਰਸ ਸੋ ਮਚ ਵਰਕ ਦੈਟ ਨੀਡਸ ਟੂ ਬੀ ਡਨ ਤੁਹਾਡੀ ਇਸ ਗੱਲ ਦਾ ਮੈਸੇਜ ਮੈਂ ਇਹ ਲੈਂਦਾ ਕਿ ਜਿਹੜਾ ਸਾਡਾ ਟੈਂਟ ਹੈਗਾ ਉਸ ਨੂੰ ਬ੍ਰੋਡਨ ਕਰਨ ਦੀ ਲੋੜ ਹੈ ਵੀ ਨੀਡ ਟੂ ਬ੍ਰੋਡਨ ਆਵਰ ਟੈਂਟ ਹਾਂਜੀ ਦੈਟਸ ਰਾਈਟ ਦੈਟਸ ਦਾ ਬਾਟਮ ਲਾਈਨ ਜੀ ਕਿਉਂਕਿ ਯੂ ਨੋ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਈਵਨ ਡਿਊਰਿੰਗ ਮਾਈ ਕੈਂਪੇਨ ਆਈ ਆਲਵੇਜ਼ ਸੈਡ ਦੈਟ ਕਿ ਈਦਰ ਯੂ ਆਰ ਐਟ ਦਾ ਟੇਬਲ ਜੀ ਔਰ ਯੂ ਆਰ ਔਨ ਦਾ ਮੈਨਿਊ ਜੀ ਜੀ ਠੀਕ ਹੈ ਜੀ ਜੀ ਟੂ ਬੀ ਐਟ ਦਾ ਟੇਬਲ ਤੁਹਾਨੂੰ ਟੈਂਟ ਵੱਡਾ ਕਰਨਾ ਪੈਣਾ ਜੀ ਕਿਉਂਕਿ ਨੂਮੈਰੀਕਲੀ ਵੀ ਆਰ ਨਾਟ ਦੇਅਰ ਯੈਟ ਜੀ ਓਕੇ practically when we look at ਜਦ ਅਸੀਂ ਬ੍ਰੇਕ ਡਾਊਨ ਕਰੀਏ ਫਾਰ ਐਗਜ਼ਾਮਪਲ ਐਵਰੀਬਾਡੀ ਟਾਕਸ ਅਬਾਊਟ ਰਿਚਮੰਡ ਹਿਲ ਜੀ ਨਾ ਹੁਣ ਬੈਲਰੋਜ਼ ਤੇ ਫਲੋਰਲ ਪਾਰਕ ਵੀ ਇਜ਼ ਡਿਸਕਸਡ ਕਾਫੀ ਕਮਿਊਨਿਟੀ ਠੀਕ ਹੈ ਜੀ ਯਾ ਸਵਾਲ ਇਸ ਚੀਜ਼ ਦਾ ਆ ਜਾਂਦਾ ਆ ਭਈ ਜਿਹੜੇ ਉੱਥੇ ਬੰਦੇ ਰਹਿੰਦੇ ਆ ਜਾਂ ਦੇ ਆਰ ਪੰਜਾਬੀ ਮੈਜੋਰਟੀ ਆਰ ਸਰਦਾਰ ਉਹਨਾਂ ਵਿੱਚੋਂ ਕਿੰਨੇ ਆ ਜਿਹੜੇ ਕਿ ਦੇ ਆਰ ਈਵਨ ਲੀਗਲ ਅੱਛਾ ਜੀ ਦੇ ਆਰ ਸਿਟੀਜ਼ਨਸ ਜੀ and then are they registered to vote ਜੀ ਠੀਕ ਹੈ ਨਾ ਸੋ
ਫਰਦਰ ਬ੍ਰੇਕਡਾਊਨ ਜਿਹੜੀ ਹੋ ਜਾਂਦੀ ਹੈ ਵੈਨ ਇਟ ਗੋਜ਼ ਡਾਊਨ ਟੂ ਰੀਡਿਸਟ੍ਰਿਕਟਿੰਗ ਜੀ ਨਾਟ ਓਨਲੀ ਦੇ ਲੁੱਕ ਐਟ ਭਈ ਹਾਂ ਵੀ ਸਿਟੀਜ਼ਨ ਕਿੰਨੇ ਹੈਗੇ ਆ ਜੀ ਠੀਕ ਹੈ ਜੀ ਦੇ ਆਲਸੋ ਲੁੱਕ ਐਟ ਭਈ ਵੋਟ ਜਿਹੜੇ ਕਿਹੜੇ ਬੰਦੇ ਕਿੰਨੇ ਆ ਕੇ ਵੋਟਾਂ ਪਾਉਂਦੇ ਆ ਜੀ ਜਦ ਅਗੇਨ ਇਟ ਗੋਜ਼ ਡਾਊਨ ਟੂ the first job of an elected person is to get re-elected ਜੀ ਠੀਕ ਹੈ ਜੀ redistricting ਹੈ ਜਿਹੜੀ it gives them a once a decade opportunity 10 ਸਾਲਾਂ 'ਚ ਇੱਕ ਵਾਰੀ opportunity ਉਹਨਾਂ ਕੋਲ ਆਉਂਦੀ ਆ ਜੀ ਉਹਦੇ ਵਿੱਚ ਉਹ ਦੇਖਦੇ ਆ ਭਈ ਜੀ for example Jewish group ਆ they come out and vote no doubt about it ਠੀਕ ਹੈ ਜੀ Caucasians ਆ ਜੀ a quite number of them they come out and vote ਜੀ no doubt about it ਜੀ ਠੀਕ ਹੈ ਜੀ ਹੁਣ ਅੱਗੇ ਬ੍ਰੇਕਡਾਊਨ ਕਰ ਲਓ ਆਪਣੇ ਸਾਊਥ ਏਸ਼ੀਅਨਸ ਆ ਹਾਊ ਮੈਨੀ ਆਫ ਅਸ ਕਮ ਆਊਟ ਐਂਡ ਵੋਟ ਤੂਰ ਸਾਹਿਬ ਤੁਹਾਡੇ ਐਕਸਪੀਰੀਅੰਸ ਵਿੱਚ ਜਿਨੇ ਸਾਡੇ ਸਿਟੀਜ਼ਨਸ ਹੈਗੇ ਵੀ ਪਹਿਲਾਂ ਬਹੁਤ ਜ਼ਿਆਦਾ ਨਹੀਂ ਸੀਗੇ ਨਾਓ ਦ ਨੰਬਰ ਹੈਜ਼ ਇਨਕਰੀਜ਼ is a majority of them registered to vote? I think there is a breakdown if we really start looking at that. Even if they are registered to vote, there is a breakdown of they are either Democrat or Republican, and a lot of them call themselves independent. ठीक है? Independent to me means nothing. Primary vote नहीं कर सकते न्यूयॉर्क ਵਿੱਚ ਕਿਉਂਕਿ ਤੁਸੀਂ ਪ੍ਰਾਇਮਰੀ ਚ ਵੋਟ ਨਹੀਂ ਕਰ ਸਕਦੇ so the cast is that what they call die is already casted. ਜੀ ਜੀ that's it ਜੀ you know ਡਾਕਟਰ ਸਾਹਿਬ ਅਸੀਂ ਇਹ ਗੱਲ ਜਾਰੀ ਰੱਖਾਂਗੇ ਔਰ ਪਰਟੀਕੂਲਰਲੀ ਕਮਿਊਨਿਟੀ ਦੇ ਕੀ ਸਿਚੁਏਸ਼ਨ ਹੈਗੀ ਹੈ ਪੋਲੀਟੀਕਲ ਇਨਵੋਲਵਮੈਂਟ ਵਿੱਚ ਸਾਡੇ ਕੁਝ ਕੈਂਡੀਡੇਟਸ ਇਲੈਕਸ਼ਨਸ ਲੜੇ ਹਾਊ ਹੈਵ ਦੇ ਫੇਅਰਡ ਔਰ ਕਿਉਂ ਉਹਨਾਂ ਨੂੰ ਉਹ ਸਕਸੈਸਿਸ ਨਹੀਂ ਮਿਲਦੀ ਪਈਆਂ ਇਸ ਬਾਰੇ ਗੱਲ ਕਰਾਂਗੇ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ ਦ ਵੇ ਫਾਰਵਰਡ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ ਮੈਂ ਤੁਹਾਡਾ ਹੋਸਟ ਹਰਜੋਤ ਸਿੰਘ ਤੂਰ ਸਾਹਿਬ ਅਸੀਂ ਅਗਰ ਆਪਣੇ ਕੈਂਡੀਡੇਟਸ ਦੀ ਗੱਲ ਕਰੀਏ ਹੁਣੇ ਰੀਸੈਂਟਲੀ ਨਿਊਯਾਰਕ ਸਟੇਟ ਸੈਨੇਟ ਦੀ ਇਲੈਕਸ਼ਨ ਹੋਈ ਹਨ ਔਰ ਉਸ ਦੇ ਵਿੱਚ ਸਾਡੇ ਇੱਕ ਕੈਂਡੀਡੇਟ ਜਪਨੀਤ ਸਿੰਘ ਜਿਸ ਨੂੰ ਆਪਾਂ ਸਿੱਖਾਂ ਦਾ ਗੜ੍ਹ ਬੰਦੇ ਆ ਰਿਚਮੰਡ ਹਿੱਲ ਨਿਊਯਾਰਕ ਸੈਨੇਟ ਡਿਸਟ੍ਰਿਕਟ 15 ਤੋਂ ਉਹ ਕੈਂਡੀਡੇਟ ਸੀਗੇ ਐਂਡ ਡਿਸਪਾਈਟ ਰਨਿੰਗ ਅ ਵੈਰੀ ਗੁੱਡ ਕੈਂਪੇਨ ਸਾਨੂੰ ਉਹ ਸਕਸੈਸ ਨਹੀਂ ਮਿਲੀ ਇਸ ਤੋਂ ਪਹਿਲਾਂ ਵੀ ਅਸੀਂ ਦੇਖਿਆ ਲਾਸਟ ਈਅਰ ਤੁਸੀਂ ਕੈਂਡੀਡੇਟ ਸੀਗੇ ਡਿਸਟ੍ਰਿਕਟ 23 ਨਿਊਯਾਰਕ ਸਿਟੀ ਕਾਊਂਸਿਲ ਦੇ ਫਿਰ ਵੀ ਕਮਿਊਨਿਟੀ ਨੂੰ ਉਹ ਸਕਸੈਸ ਨਹੀਂ ਮਿਲੀ ਕੀ ਵਜ੍ਹਾ ਵੇਖਦੇ ਹੋ ਦੇਰ ਆਰ ਕਪਲ ਆਫ ਫੈਕਟਰਸ ਜਿਹਦੇ ਵਿੱਚ ਕਿਉਂਕਿ ਸਾਰਿਆਂ ਤੋਂ ਪਹਿਲੀ ਗੱਲ ਤਾਂ ਮੇਰਾ ਖਿਆਲ ਆ ਵੀ ਅਸੀਂ ਜਿੰਨੇ ਵੀ ਸਰਦਾਰ ਆ ਨਾ ਵੀ ਸ਼ੁੱਡ ਬੀ ਪ੍ਰਾਊਡ ਆਫ ਇਟ ਭਈ 2021 ਦੀ ਸਿਟੀ ਕਾਊਂਸਿਲ ਦੇ ਵਿੱਚ 3 ਸਰਦਾਰ ਸੀ ਜਿਹੜੇ ਰਨ ਕਰ ਰਹੇ ਸੀ ਜੀ ਠੀਕ ਹੈ I always say I should not be saying but I will say it ਕਿ ਬਾਕੀ ਦੇ 2 ਜਿਹੜੇ ਸਰਦਾਰ ਸੀ ਭਾਵੇਂ ਉਹ ਟੈਂਪਰੇਰੀ ਸਰਦਾਰ ਸੀ ਪਰ ਪੱਗ ਬੰਨ੍ਹ ਕੇ ਕੈਂਪੇਨ ਕੀਤਾ ਜੀ ਠੀਕ ਹੈ ਜੀ ਅੱਛਾ they come from the Sikh families no doubt about it ਉਹ ਤੋਂ ਬਾਅਦ ਜਿਹੜਾ ਅਗਲਾ ਇਸ਼ੂ ਆ ਜਾਂਦਾ ਨਾ which again is linked indirectly with the redistricting ਜਿਹੜੀ ਕਿ ਹੁਣ ਹੋਣੀ ਹੈਗੀ ਆ ਜਦੋਂ ਤੁਹਾਡੀ ਕਮਿਊਨਿਟੀ ਦਾ ਕੋਈ ਕੈਂਡੀਡੇਟ ਰਨ ਕਰਦਾ ਨਾ ਜੀ ਦੇਰ ਇਜ਼ ਆਲਵੇਜ਼ ਅ ਲਿਟਲ ਬਿਟ ਮੋਰ ਐਂਥੂਜ਼ੀਆਜ਼ਮ ਤੁਹਾਡੀ ਕਮਿਊਨਿਟੀ ਦੇ ਜ਼ਿਆਦਾ ਬੰਦੇ ਆ ਕੇ ਵੋਟ ਪਾਉਂਦੇ ਆ ਜੀ ਦੈਟ ਅਗੇਨ ਮੇਕਸ ਯੂ ਕਮਿਊਨਿਟੀ ਆਫ ਇੰਟਰਸਟ ਵੀ ਕਿਹੜੇ ਬੰਦੇ ਵੋਟ ਪਾਉਂਦੇ ਆ ਜੀ ਕਿੱਦਾਂ ਉਹ ਹੋਣੇ ਚਾਹੀਦੇ ਹੈਗੇ ਆ ਜੀ ਜਪਨੀਤ ਰਾਏ ਨੇ ਰੀਅਲ ਗੁੱਡ ਕੈਂਪੇਨ ਗਾਟ ਟੂ ਗਿਵ ਹਿਮ ਕ੍ਰੈਡਿਟ ਨੋ ਡਾਊਟ ਅਬਾਊਟ ਇਟ ਹੀ ਡਿਡ ਹਿਜ਼ ਬੈਸਟ ਪਰ ਉਹ ਡਿਸਟ੍ਰਿਕਟ ਹੈ ਜਿਹੜਾ ਵੈਨ ਵੀ ਲੁੱਕ ਐਟ ਦ ਨੰਬਰਸ ਜੀ numerically ਮੈਂ ਕੋਈ ਮੇਰਾ ਫਰੈਂਡ ਹੈਗਾ ਆ ਹੀ ਇਜ਼ ਡੈਮ ਗੁੱਡ ਵਿਦ ਦ ਨੰਬਰਸ ਹੀ ਵਾਜ਼ ਐਕਚੁਅਲੀ ਵੈਨ ਟੌਮ ਸਵਾਜ਼ੀ ran and won this guy was his number cruncher ਅੱਛਾ ਜੀ so we happen to be friends ਜੀ ਤੇ ਮੈਂ ਉਹਨੂੰ ਕਾਲ ਕੀਤੀ ਆਫਟਰ ਦ ਇਲੈਕਸ਼ਨ ਮੈਂ ਕਿਹਾ ਯਾਰ ਮੈਨੂੰ ਨੰਬਰ ਚਾਹੀਦੇ ਹੈਗੇ so he gave me the numbers I have list here which is very interesting ਕਿ ਇਸ ਲਿਸਟ ਦੇ ਵਿੱਚ ਆਮ ਗੋਇੰਗ ਟੂ ਮੇਕ ਇਟ ਸ਼ਾਰਟ ਕਿਉਂਕਿ ਲਿਸਟ ਲੰਬੀ ਆ ਜੀ ਟੋਟਲ ਡੈਮੋਕ੍ਰੈਟ ਰਜਿਸਟਰਡ ਹੈ ਜਿਹੜੇ 96000 ਆ ਆਊਟ ਆਫ 167000 167,000 ਵੋਟਰਸ ਹੈਗੇ ਡੈਮੋਕ੍ਰੈਟਸ 96000 ਹੈ ਜੀ ਠੀਕ ਹੈ ਜੀ ਅੱਛਾ ਉਹਦੇ ਸੈਨੇਟ ਡਿਸਟ੍ਰਿਕਟ ਦੀ ਗੱਲ ਕਰ ਰਹੇ ਸੈਨੇਟ ਡਿਸਟ੍ਰਿਕਟ ਦੀ ਠੀਕ ਹੈ ਜੀ ਉਹਦੇ ਵਿੱਚ ਜਦ ਐਥਨਿਕ ਗਰੁੱਪ ਆਉਂਦੇ ਹੈਗੇ ਆ ਉਹਦੇ ਵਿੱਚ ਸਾਊਥ ਏਸ਼ੀਅਨ ਆ ਜਿਹੜੇ ਉਹ ਤਕਰੀਬਨ 13000 ਹੈ 12806 ਠੀਕ ਹੈ ਜੀ ਤੇ ਅਗੇਨ ਦੇਖੋ ਦਿਸ ਇਜ਼ ਇੰਟਰਸਟਿੰਗ
they say South Asian and then say Central and Southwest Asian. ਅੱਛਾ ਜੀ Because census ਦੇ ਵਿੱਚ create ਕਰਵਾਈ ਨਾ category. ਅੱਛਾ So based on that, then it breaks down. ਠੀਕ ਹੈ ਜੀ ਅੱਛਾ then they have Eastern European, all African American ethnic groups, Middle Eastern ਹੋ ਗਏ, Jewish ਹੋ ਗਏ. Jewish they have 3,800, Mediterranean 12,000. ਠੀਕ ਹੈ ਜੀ then Scandinavian, Western European, Hispanics 30,000 ਆ. Unknown ਆ ਜਿਹੜੇ 57,000. And I'm pretty sure out of that unknown, ਸਾਡੇ we have a vast number in that unknown. ਅਸੀਂ ਸਾਊਥ ਏਸ਼ੀਅਨਸ ਵਿੱਚ ਨਹੀਂ ਆਏ ਅਸੀਂ ਉਹ ਕਿਉਂਕਿ ਉੱਪਰ ਜਿਹੜਾ ਆ ਸਾਨੂੰ ਇਹ ਕਿਹਾ ਗਿਆ ਵੀ ਤੁਸੀਂ ਸਾਊਥ ਈਸਟ ਏਸ਼ੀਅਨ ਆ, ਉਹਨੇ ਸਾਊਥ ਏਸ਼ੀਅਨ ਨਹੀਂ ਸਾਊਥ ਈਸਟ ਕੀਤਾ ਤੇ ਸਾਊਥ ਵੈਸਟ ਸੈਂਟਰਲ ਏਸ਼ੀਅਨ ਕੀਤਾ ਹੈਗਾ. ਅੱਛਾ ਜੀ ਠੀਕ ਹੈ ਜੀ ਠੀਕ ਹੈ ਅੱਛਾ ਜਦ ਉਹ ਬ੍ਰੇਕਡਾਊਨ ਉਹਨੇ ਕੀਤੀ ਹੈਗੀ ਆ, ਜਦ ਬੰਦਿਆਂ ਨੇ ਇਹ ਕਿਹਾ ਵੀ ਤੁਸੀਂ ਆਪਣੇ ਆਪ ਨੂੰ ਸਾਊਥ ਏਸ਼ੀਅਨ ਨਹੀਂ ਕਾਊਂਟ ਕਰਾਉਣਾ, ਤੁਸੀਂ ਆਪਣੇ ਆਪ ਨੂੰ ਅਦਰ ਕਰਕੇ ਸਿੱਖ ਲਿਖਣਾ, ਤੁਸੀਂ ਅਦਰ 'ਚ ਚੱਲ ਗਏ. ਠੀਕ ਹੈ ਜੀ ਠੀਕ ਹੈ ਜੀ ਸੋ ਅਦਰ ਆ ਜਿਹੜੇ ਉਹ 57,000 ਆ. ਹੁਣ ਜਿਹੜੇ ਰਿਲੀਜੀਅਸ ਬ੍ਰੇਕਡਾਊਨ ਹੈਗੀ ਆ ਜੀ ਉਸੇ ਡਿਸਟ੍ਰਿਕਟ ਦੀ ਜੀ ਉਹਦੇ ਵਿੱਚ ਹੈਗੇ ਆ ਜਿਹੜੀ ਰਿਲੀਜੀਅਸ ਬ੍ਰੇਕਡਾਊਨ ਹੈ ਇਟ ਇਜ਼ ਆਫ ਦਾ ਕੰਪਲੀਟ ਨੰਬਰਸ ਨਾਟ ਜਸਟ ਦਾ ਡੈਮੋਕ੍ਰੈਟਸ. ਜੀ ਠੀਕ ਹੈ ਜੀ ਇਹ ਮੈਂ ਸਾਰੇ ਹੀ ਪੜ੍ਹ ਦੇਣੇ ਆ ਕਿਉਂਕਿ ਵੀ ਸ਼ੁੱਡ ਨੋ ਪਏ ਅਸੀਂ ਕਿੱਥੇ ਖੜੇ ਹਾਂ. ਜੀ ਬੁੱਧਿਸਟ ਆ ਜਿਹੜੇ ਉਹ ਹੈਗੇ ਆ ਤਕਰੀਬਨ 7,700. ਕੈਥੋਲਿਕਸ ਹੈਗੇ ਆ ਤਕਰੀਬਨ 52,000. ਗ੍ਰੀਕ ਆਰਥੋਡਾਕਸ ਅਸੀਂ ਮੰਨੀਏ ਨਾ ਮੰਨੀਏ ਦੇ ਆਰ ਦੇਅਰ ਜੀ 715. ਅੱਛਾ ਜੀ ਹਿੰਦੂ ਹੈਗੇ ਆ 11,000. ਮੁਸਲਮਾਨ ਹੈਗੇ ਆ 8,500. ਜੂਇਸ਼ 3,800. ਸਿੱਖ 931. ਜਿਸ ਨੂੰ ਅਸੀਂ ਆਪਣਾ ਸਿੱਖਾਂ ਦਾ ਗੜ ਕਹਿੰਦੇ ਗੜ ਕਹਿੰਦੇ ਆ ਜੀ. ਠੀਕ ਹੈ ਦਿਸ ਇਜ਼ ਆਰਟ ਆਫ ਹਿਸ ਦੈਟ ਡਿਸਟ੍ਰਿਕਟ. ਜੀ ਠੀਕ ਹੈ ਇਹ 'ਚ ਕੋਈ ਸ਼ੱਕ ਨਹੀਂ. ਰਿਚਮੰਡ ਹਿੱਲ ਅਗੇਨ ਇਟ ਇਜ਼ ਡਿਵਾਈਡਡ ਇਨਟੂ ਡਿਫਰੈਂਟ ਸੈਨੇਟੋਰੀਅਲ ਡਿਸਟ੍ਰਿਕਟ ਨਾ ਜੀ. ਇਹ 15 ਆ ਜਿਹੜਾ ਹੋਰ ਚਲੇ ਗਿਆ ਉਹਦੇ ਨਾਲ ਦਾ ਹੁਣ ਮੈਨੂੰ ਪਤਾ ਨਹੀਂ ਕਿਹੜਾ ਡਿਸਟ੍ਰਿਕਟ ਆ ਉਹ ਇੱਧਰ ਲੌਂਗ ਆਈਲੈਂਡ ਸਿਟੀ ਤੱਕ ਨੂੰ ਅਟੈਚ ਕੀਤਾ ਹੋਇਆ ਸੀਗਾ ਅਸੀਂ ਯੂ ਨੋ ਪਾਰਟ ਆਫ ਇਟ ਵਾਜ਼ ਅਟੈਚ ਟੂ ਲੌਂਗ ਆਈਲੈਂਡ ਸਾਈਡ. ਸੋ ਅਗੇਨ ਕਿਉਂਕਿ ਇਟ ਗੋਜ਼ ਡਾਊਨ ਟੂ ਫਰਦਰ ਪ੍ਰੋਟੈਸਟੈਂਟਸ ਆ ਜਿਹੜੇ ਈਸਟਰਨ ਆਰਥੋਡਾਕਸ ਆ 6,700. ਪ੍ਰੋਟੈਸਟੈਂਟ 18,000. ਅਨਨੋਨ ਅਗੇਨ 57,000. ਜੀ ਜੀ ਠੀਕ ਹੈ ਨਾ. ਹੁਣ ਇਹ ਜਿਹੜੀਆਂ ਚੀਜ਼ਾਂ ਆ ਜਦੋਂ ਰੀਡਿਸਟ੍ਰਿਕਟਿੰਗ ਹੁੰਦੀ ਆ ਜਿਹੜੇ ਉਹ ਬੰਦੇ ਜਿਹੜੇ ਕਮਿਸ਼ਨ ਆ ਜਿਹੜੇ ਬੈਠਦੇ ਆ ਕਮਿਸ਼ਨਰ ਜਿਹੜੇ ਬੈਠਦੇ ਆ ਜੀ ਹੁਣ ਜਿੱਦਾਂ ਅਪਸੈਟ ਉਹ ਜੱਜ ਨੇ ਫੈਸਲਾ ਦਿੱਤਾ. ਠੀਕ ਹੈ ਜੀ ਲੈਟਸ ਟੇਕ ਇਟ ਦਿਸ ਇਜ਼ ਅ ਪਰਫੈਕਟ ਐਗਜ਼ਾਮਪਲ. ਜੀ ਉਹ ਕਦੀ ਵੀ ਰਿਚਮੰਡ ਹਿੱਲ ਨਹੀਂ ਆਇਆ ਹੋਊਗਾ. ਜੀ ਇਟਸ ਵੈਰੀ ਰੇਅਰ ਪਈ ਉਹ ਸ਼ਾਇਦ ਸਿਟੀ 'ਚ ਆਇਆ ਹੋਊਗਾ. ਜੇ ਆਇਆ ਵੀ ਹੈ ਮਨਹਾਟਨ ਦੇ ਵਿੱਚ ਟਾਈਮ ਸਕੁਏਅਰ ਵਗੈਰਾ ਘੁੰਮ ਫਿਰ ਕੇ ਉਹ ਚਲੇ ਗਏ. ਜੀ ਸੋ ਹੀ ਡਜ਼ਨਟ ਨੋ ਦਾ ਗਰਾਊਂਡ ਰਿਐਲਿਟੀਜ਼ ਬਟ ਹੀ ਹੈਜ਼ ਥੀਸ ਨੰਬਰਸ ਇਨ ਫਰੰਟ ਆਫ ਹਿਮ ਜੀ ਜਿਹੜੇ ਕਿ ਸੈਂਸਸ ਤੋਂ ਤੇ ਦੈਨ ਬੇਸਡ ਔਨ ਦਾ ਸੈਂਸਸ ਜਿਹੜੇ ਉਹ ਇਹਨਾਂ ਦਾ ਸਿਸਟਮ ਹੈ ਜਿਹੜਾ ਉਹ ਬ੍ਰੇਕ ਡਾਊਨ ਕਰਦਾ ਪਿਆ ਉਹਦੇ ਵਿੱਚ ਕਿੰਨੇ ਵੋਟਰ ਆ ਕਿੱਦਾਂ ਹੈਗੇ ਆ. ਠੀਕ ਹੈ ਜੀ ਹੁਣ ਦਿਸ ਇਜ਼ ਵਾਟ ਹੀ ਇਜ਼ ਲੁਕਿੰਗ ਐਟ. ਜਦ ਕਮਿਊਨਿਟੀ ਆਫ ਇੰਟਰਸਟ ਉਹਨੇ ਦੇਖਣੀ ਆ ਜੀ ਸੋ ਹੀ ਇਜ਼ ਗੋਇੰਗ ਟੂ ਪਿਕ ਦਿਸ ਵਨ ਅਪ. ਉਹਦੇ ਵਿੱਚ ਉਹਨੇ ਅਦਰ ਹੈ ਜਿਹੜੇ ਲੰਬੇ ਕਰ ਦੇਣੇ ਆ ਕਿਉਂਕਿ ਅਦਰ ਮੀਨਸ ਫਾਰ ਹਿਮ ਨਥਿੰਗ. ਜੀ ਐਂਡ ਸੇਮ ਵੇ ਜਦੋਂ ਆਪਣੇ ਜਿਹੜੇ ਕਹਿੰਦੇ ਨਾ ਵੀ ਮੈਂ ਇੰਡੀਪੈਂਡੈਂਟ ਆ ਜੀ ਫਾਰ ਮੀ ਇਟ ਮੀਨਸ ਨਥਿੰਗ. ਜੀ ਤੁਸੀਂ ਆਪਣੇ ਆਪ ਨੂੰ ਆਲਰੇਡੀ ਯੂ ਹੈਵ ਟੇਕਨ ਆਊਟ ਆਫ ਦਾ ਕੰਟੈਸਟ. ਰੇਸ ਸ਼ੁਰੂ ਹੋਣ ਤੋਂ ਪਹਿਲਾਂ ਹੀ ਤੁਸੀਂ ਫੈਸਲਾ ਕਰ ਲਿਆ ਮੈਂ ਨਹੀਂ ਨੱਠਣਾ. ਜੀ ਐਂਡ ਦੂਰ ਸਾਹਿਬ ਮੈਨੂੰ ਇਹ ਲੱਗਦਾ ਹੈ ਕਿ ਇਹ ਕਲਚਰਲ ਚੀਜ਼ ਹੈ. ਜਦੋਂ ਸਿਟੀਜ਼ਨ ਬਣਦੇ ਨੇ ਸਾਡੇ ਬੰਦੇ ਉਹ ਪਾਰਟੀਜ਼ਨ ਨਹੀਂ ਸਾਊਂਡ ਹੋਣਾ ਚਾਹੁੰਦੇ, ਉਹ ਥੋੜ੍ਹੇ ਡਿਫੈਂਸਿਵ ਹੁੰਦੇ ਨੇ. ਮੈਂ ਇੰਡੀਪੈਂਡੈਂਟ ਕਾਂ ਤਾਂ ਸ਼ਾਇਦ ਮੈਂ ਸੇਫ ਹਾਂ, ਮੈਨੂੰ ਕੋਈ ਇਸ਼ੂ ਨਹੀਂ ਹੈ. ਇਜ਼ ਦੈਟ ਸੋ? I don't think ਇੰਨੀ ਪੋਲਿਟਿਕਸ ਪਤਾ ਹੈ that they make a decision ਕਿ ਮੈਂ ਡੈਮੋਕ੍ਰੈਟ ਹੈ ਰਿਪਬਲਿਕਨ ਹਾਂ. ਅਗੇਨ ਆਈ ਡੋਂਟ ਨੋ ਕਿਉਂਕਿ ਸਾਡੇ 'ਚ ਨਾ ਇੱਕ ਮਿਸਕਨਸੈਪਸ਼ਨ ਜੀ ਹੈਗੀ ਆ ਵੀ ਅਸੀਂ ਨਾ ਜਿੱਦਾਂ ਕਹਿ ਦਿੰਦੇ ਹਾਂ ਮੈਂ ਇੰਡੀਪੈਂਡੈਂਟ ਹਾਂ ਜਾਂ ਮੈਂ ਯੂ ਨੋ ਨਾਨ ਪਾਰਟੀਜ਼ਨ ਆ. ਜੀ ਓਕੇ ਫਾਰ ਮੀ ਇਫ ਯੂ ਆਰ ਨਾਟ calling black a black and white a white, then you are not a non-partisan. Okay, you are just not ready to play the game. Same thing being independent. Okay, you are like यार मेरे घर घट बंदे आके दरवाजा खड़काउणगे, नॉक ਜਿਹੜੇ नहीं करनगे ਜਾਂ ਮੇਰੇ मेल घट आऊगी. Those could be the factors also. ਹਾਂਜੀ ਕਿਉਂਕਿ ਮੈਂ ਇੰਡੀਪੈਂਡੈਂਟ ਆ. ਓਨਲੀ ਦੇ ਵਿਲ ਆਸਕ ਮੀ ਜਦ ਜਨਰਲ ਇਲੈਕਸ਼ਨ ਹੋਣੀ ਹੈ. ਬਟ ਉਹਦੇ ਵਿੱਚ ਨੁਕਸਾਨ ਇਹ ਹੁੰਦਾ ਆ ਵੀ ਇਫ ਯੂ ਮੀ ਔਰ ਜਿੱਦਾਂ ਹੁਣ ਜਪਨੀਤ ਰਨ ਕਰ ਰਿਹਾ ਸੀਗਾ ਸੀ ਪ੍ਰਾਇਮਰੀ ਜਿੱਤਣ ਵਾਸਤੇ ਯੂ ਹੈਵ ਟੂ ਬੀ ਰਜਿਸਟਰਡ ਐਜ਼ ਵਨ ਆਫ
those parties. ਜੀ ਜੀ I'm not saying ਮੈਂ ਹਮੇਸ਼ਾ ਆਪਣੇ ਸ਼ੋਅ ਦੇ ਉੱਤੇ ਗੱਲ ਕਰਦਾ ਹੁੰਦਾ ਵੀ I know I'm registered as a Democrat, but when I'm sitting here, I'm neither Democrat nor Republican. ਜੀ Okay? ਜੀ So what that means? That means that the things which I will talk, the things I will say has nothing to do with either or. ਜੀ ਤੁਸੀਂ ਆਪਣੇ ਆਪ ਨੂੰ ਰਜਿਸਟਰ ਜ਼ਰੂਰ ਕਰੋ. You don't like to be a Democrat? Register yourself Republican. You like Trump? Go ahead. I have no problem. ਜੀ It's my problem if I don't like him. It may not be your problem. And vice versa. You may not like Biden. I do. ਠੀਕ ਹੈ ਨਾ? ਜੀ But that should not be the criteria ਜੀ ਮੈਂ independent ਰਹਿਣਾ, ਮੈਂ ਜੀ ਨਾ ਉਹਨੂੰ ਕਰਨਾ ਨਾ ਉਹਨੂੰ ਕਰਨਾ ਹੈਗਾ. No. Get into the primary. Get into the race. ਜੀ ਜੀ ਇਹ ਸਮਝਣ ਦੀ ਲੋੜ ਹੈ ਔਰ ਕਮਿਊਨਿਟੀ ਮੈਂਬਰਸ ਨੂੰ ਜਿਹੜੇ ਨਵੇਂ ਖਾਸ ਕਰਕੇ ਸਿਟੀਜ਼ਨ ਬਣਦੇ ਨੇ, ਤੁਸੀਂ ਪ੍ਰਾਇਮਰੀ ਵਿੱਚ ਵੋਟ ਨਹੀਂ ਕਰ ਸਕਦੇ. ਕਈ ਸਟੇਟਸ ਹੁੰਦੀਆਂ ਜਿਨ੍ਹਾਂ 'ਚ ਓਪਨ ਪ੍ਰਾਇਮਰੀ ਹੁੰਦੀ ਹੈ, ਤੁਸੀਂ ਕਿਸੇ ਵੀ ਪਾਰਟੀ ਨਾਲ ਐਫੀਲੀਏਟਡ ਹੋ ਤੁਸੀਂ ਵੋਟ ਕਰ ਸਕਦੇ ਹੋ. ਬਟ ਐਟਲੀਸਟ ਇਨ ਨਿਊਯਾਰਕ ਲਾਅ ਇਹ ਹੈਗਾ ਕਿ ਜਿਸ ਪਾਰਟੀ ਦੇ ਵਿੱਚ ਤੁਸੀਂ ਐਜ਼ ਅ ਪ੍ਰਾਇਮਰੀ ਮੈਂਬਰ ਰਜਿਸਟਰਡ ਹੈਗੇ ਹੋ, ਉਸ ਪਾਰਟੀ ਦੀ ਜਿਹੜੀ ਪ੍ਰਾਇਮਰੀ ਹੈ ਉਸ ਦੇ ਵਿੱਚ ਤੁਸੀਂ ਤਾਂ ਹੀ ਵੋਟ ਕਰ ਸਕਦੇ ਹੋ ਇਫ ਯੂ ਆਰ ਰਜਿਸਟਰਡ ਵਿਦ ਦ ਪਾਰਟੀ. ਔਰ ਪ੍ਰਾਇਮਰੀ ਵਿੱਚ ਵੋਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਫॉर ਅਨਦਰ ਰੀਜ਼ਨ ਜਿਹੜੀ ਅਸੀਂ ਰੀਸੈਂਟਲੀ ਦੇਖ ਰਹੇ ਹਾਂ. ਅਸੀਂ ਰਾਈਟ ਤੇ ਲੈਫਟ ਤੇ ਬੜਾ ਐਕਸਟ੍ਰੀਮਿਜ਼ਮ ਦੇਖ ਰਹੇ ਹਾਂ ਐਂਡ ਵੀ ਹੈਵ ਸੀਨ ਕਿ ਜਿਹੜੇ ਮੋਡਰੇਟਸ ਹੈਗੇ, ਜਿਹੜੇ ਆਮ ਜਿਹੜੇ ਬੰਦੇ ਹੈਗੇ, ਉਹ ਕਿਉਂਕਿ ਪ੍ਰਾਇਮਰੀ ਜੈਸੀ ਇਲੈਕਸ਼ਨ ਦੇ ਜਾ ਕੇ ਪਾਰਟਿਸਿਪੇਟ ਨਹੀਂ ਕਰਦੇ ਤੇ ਉਹ ਬੜੇ ਐਕਸਟ੍ਰੀਮ ਕੈਂਡੀਡੇਟ ਸਾਨੂੰ ਮਿਲਦੇ ਪਏ ਬੋਥ ਸਾਈਡਸ ਔਨ ਦ ਰਾਈਟ ਸਾਈਡ ਐਂਡ ਦ ਲੈਫਟ ਸਾਈਡ. ਇਜ਼ ਦੈਟ ਫੇਅਰ ਟੂ ਸੇ? that is exactly, that's a fact. ਜੀ that is a fact. ਜੀ ਜਦ ਤੁਸੀਂ ਦੇਖਦੇ ਹੋ ਕਿ ਹੁੰਦਾ ਕੀ ਆ, the way the campaigns are conducted, ਠੀਕ ਹੈ ਜੀ, ਜਿਹੜੇ ਰਿਪਬਲਿਕਨ ਆ they are going extreme right. ਜੀ there are Democrats who are going extreme left. ਜੀ ਠੀਕ ਹੈ ਜੀ ਹੋ ਕੀ ਰਿਹਾ ਹੈਗਾ, ਦੋਨੋਂ ਪਾਸੇ ਨਾ extreme elements are coming. ਜੀ ਔਰ ਜਿਹੜੀ ਪ੍ਰੋਗਰੈਸ ਹੁੰਦੀ ਹੈ ਨਾ ਉਹ ਹਮੇਸ਼ਾ ਸੈਂਟਰ ਦੇ ਵਿੱਚੋਂ ਜਾ ਕੇ ਹੁੰਦੀ ਹੈ, ਨਾ ਕਿ ਫਰੋਮ ਲੈਫਟ ਔਰ ਰਾਈਟ. ਜੀ ਠੀਕ ਹੈ. ਸੋ ਉਹਦੇ ਨਾਲ ਹੁਣ ਕੀ ਹੋ ਰਿਹਾ ਹੈਗਾ ਆ, ਵੀ ਆਰ ਗੈਟਿੰਗ ਦਾ ਕੈਂਡੀਡੇਟ ਸਿਲੈਕਟਡ. ਜਿੱਦਾਂ ਹੁਣ ਫਾਰ ਐਗਜ਼ਾਮਪਲ ਆਈ ਗਿਵ ਦੈਟ ਕਾਂਗਰਸ ਵੂਮਨ ਮਾਰਜਰੀ ਗ੍ਰੀਨ, ਜੀ US ਕਾਂਗਰਸ ਦੇ ਵਿੱਚ. ਜੀ ਠੀਕ ਹੈ. ਸ਼ੀ ਇਜ਼ ਓਪਨਲੀ ਸੇਇੰਗ ਕਿ ਜੀ ਜਿਹੜੇ ਵਾਈਟ ਕ੍ਰਿਸਚਨ ਹੈਗੇ ਆ, ਦੇ ਸ਼ੁੱਡ, ਦਿਸ ਕੰਟਰੀ ਇਜ਼ ਓਨਲੀ ਫॉर them. ਦੇ ਸ਼ੁੱਡ ਸੇ ਪ੍ਰਾਊਡਲੀ ਕਿ ਅਸੀਂ ਜੀ ਕੈਥੋਲਿਕ ਆ, ਅਸੀਂ ਕੈਥੋਲਿਕ ਹੋਣ ਕਰਕੇ ਅਸੀਂ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਹੈ ਸਾਰੇ ਹੀ ਆ ਜਿਹੜੇ ਉਹ ਬੇਸਡ ਔਨ ਦੈਟ ਅਸੀਂ ਕਰਨੇ ਹੈਗੇ. ਵਿਚ ਮੀਨਸ ਵਾਟ ਕਿ ਸੂਨਰ ਔਰ ਲੇਟਰ, whether we like or we don't like, the majority of the shift will go to that side. Why Roe versus Wade got cancelled? That was the reason kyunki since the Roe versus Wade was enacted in 1972, ਜੀ if you look at the history, okay, since then Republicans were trying to chip it one step at a time. ਜੀ Or right now they found that we have a majority in the US Supreme Court. ਜੀ And we can get it. They got it. ਜੀ How they got there? They got ਕਿਉਂਕਿ ਅਸੀਂ ਜਿਹੜੇ ਹੈਗੇ ਆ ਇੰਡੀਪੈਂਡੈਂਟ, ਜਿਹੜੇ ਅਸੀਂ ਜਾਂ ਘਰ ਬੈਠੇ ਰਹੇ ਜੀ ਜਾਂ we accepted Trump as a president, ਜੀ or we let the people like Mitch McConnell. I always say that I love him, but I don't like his policies. Kyun? He knows what he wants, and he knows how to get it, and he is getting it. ठीक है ना? He is extreme in a different way. जी So if we want the real progress, if we want the America of our dreams to stay the America of our dreams, ਜੀ then we have to register as either a Democrat or a Republican. ਆਈ ਹੋਪ ਸਾਡੇ ਵਿਊਅਰਸ ਨੇ ਇਹ ਗੱਲ ਕਲੋਜ਼ਲੀ ਸੁਣੀ ਹੋਏਗੀ. ਬਹੁਤ ਇੰਪੋਰਟੈਂਟ ਹੈ ਇਲੈਕਟਰਲ ਪ੍ਰੋਸੈਸ ਵਿੱਚ ਪਾਰਟਿਸਿਪੇਟ ਕਰਨਾ, ਹਰ ਲੈਵਲ ਤੇ, ਫੈਡਰਲ ਲੈਵਲ ਤੇ, ਲੋਕਲ ਲੈਵਲ ਤੇ. ਔਰ ਕਿਉਂ ਇੰਪੋਰਟੈਂਟ ਹੈ ਕਿ ਕੀ ਪਾਰਟਸ ਉਸਦੇ ਮਿਸਿੰਗ ਹਨ, ਕਿਉਂ ਅਸੀਂ ਉਹ ਇੰਪੈਕਟ ਨਹੀਂ ਕ੍ਰੀਏਟ ਕਰ ਪਾਏ, ਅਗਰ ਹਾਲੇ ਤੱਕ ਆਪਾਂ ਨਹੀਂ ਕਰ ਪਾਏ, ਉਸ ਦੇ ਬਾਰੇ 'ਚ ਉਹਨਾਂ ਨੇ ਗੱਲ ਕੀਤੀ. ਕੀ ਸੋਲਿਊਸ਼ਨਸ ਹੈਗੇ, ਆਪਾਂ ਉਹ ਉਹਨਾਂ ਬਾਰੇ ਵੀ ਗੱਲ ਕੀਤੀ. ਔਰ ਉਸ ਦੇ ਵਿੱਚ ਵਨ ਆਫ ਦ ਬੇਸਿਕਸ ਇਜ਼ ਟੂ ਰਜਿਸਟਰ yourself either as a Democrat or as a Republican. Toor Saab,
ਬੜੇ ਕਲੋਜ਼ਲੀ ਐਂਡ ਬੜੇ ਡੀਪਲੀ ਐਸੋਸੀਏਟਡ ਹੈਗੇ ਡੈਮੋਕ੍ਰੈਟਿਕ ਪਾਰਟੀ ਦੀ ਪੋਲਿਟਿਕਸ ਦੇ ਨਾਲ। ਅਸੀਂ ਵਾਈਡਰ ਜੋ ਕੰਟਰੀ ਦੀ ਹੈ ਥੋੜੀ ਉਸ ਬਾਰੇ ਪੋਲਿਟਿਕਸ ਦੇ ਬਾਰੇ ਗੱਲ ਕਰਦੇ ਹਾਂ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ। ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ। ਦ ਵੇ ਫਾਰਵਰਡ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਤੂਰ ਸਾਹਿਬ, ਅਸੀਂ ਤੁਹਾਡਾ ਜਿੱਥੇ ਹੋਣ ਦਾ ਫਾਇਦਾ ਚੱਕੀਏ, ਇਹ ਮਿਡ ਟਰਮ ਦਾ ਈਅਰ ਹੈ ਔਰ ਅਸੀਂ ਟ੍ਰੈਡੀਸ਼ਨਲੀ ਦੇਖਦੇ ਹਾਂ ਕਿ ਜੋ ਪਾਰਟੀ ਪ੍ਰੈਜ਼ੀਡੈਂਸੀ ਹੋਲਡ ਕਰਦੀ ਹੈ ਉਹ ਲੂਜ਼ ਕਰਦੀ ਹੈ। ਇਹ ਹਾਲੇ ਤੱਕ ਪ੍ਰੈਡਿਕਟ ਕੀਤਾ ਜਾ ਰਿਹਾ ਸੀਗਾ ਕਿ ਇੱਕ ਰੈੱਡ ਵੇਵ ਆਏਗੀ, ਬਟ ਆਪਾਂ ਜੋ ਰੀਸੈਂਟ ਰਿਜ਼ਲਟਸ ਦੇਖ ਰਹੇ ਹਾਂ ਅਲਾਸਕਾ ਤੋਂ ਈਵਨ ਨਿਊਯਾਰਕ ਵਿੱਚ ਸਪੈਸ਼ਲ ਇਲੈਕਸ਼ਨਸ ਵਿੱਚ, ਥਿੰਗਸ ਆਰ ਨਾਟ ਲੁਕਿੰਗ ਦੈਟ ਬੈਡ ਫॉर द ਡੈਮੋਕ੍ਰੈਟਸ। ਇਨ ਫੈਕਟ ਅੱਛਾ ਲੱਗ ਰਿਹਾ ਹੈ। ਕਿਵੇਂ ਦੇਖਦੇ ਹੋ ਤੁਸੀਂ? Well, I just want to make a comment that I work very closely with the Democrat. I work with Republicans also, elected Republicans too. जी, it's very interesting क्योंकि मेरे को ना कई बार जेडे मेरे Democrat जेडे from the state Senate or Assembly who are really close to me, they sometimes complain to me, यार तू फलाने कोल बैठा सगा सी Republican कोल, and I'm like, yeah, why not? They're like, yeah, we understand, and sometimes they say it sarcastically. But the question is, for me, what we can get from either Republican or Democrat for the community. जी, ठीक है। मैं एक एग्जांपल देना, उस तो बाद मैं थोड़ा सवाल का जवाब दूंगा। जी, कोविड होया जी, ठीक है। I was one of the ਵੈਰੀ ਫਸਟ ਵਨ, ਜਦੋਂ ਕਿਸੇ ਨੂੰ ਪਤਾ ਹੀ ਨਹੀਂ ਸੀ ਕੋਵਿਡ ਕੀ ਆ, ਔਰ ਜਦ ਪਤਾ ਲੱਗਦਾ ਤਾਂ ਡਾਕਟਰ ਹੈ ਜਿਹੜੇ ਤੁਹਾਨੂੰ ਹੱਥ ਤੱਕ ਲਾਉਣ ਨੂੰ ਤਿਆਰ ਨਹੀਂ ਸੀ। ਜੀ, ਦੈਟਸ ਵੈਨ ਆਈ ਗਾਟ ਇਟ। ਠੀਕ ਹੈ। ਆਈ ਬੇਅਰਲੀ ਸਰਵਾਈਵਡ। ਐਵਰੀਬਾਡੀ, ਬੰਦਿਆਂ ਨੇ ਅਰਦਾਸ ਕਰਤੀ ਸੀ ਵੀ ਇਹ ਤਾਂ ਗਿਆ, ਆਕਸੀਜਨ ਵਗੈਰਾ ਲੱਗੀ, ਜੋ ਕੁਛ ਹੋਇਆ। ਬਟ ਦ ਇੰਟਰਸਟਿੰਗ ਥਿੰਗ ਇਜ਼ ਕਿ ਮੈਨੂੰ ਇੱਕ ਅਸੈਂਬਲੀਮੈਨ ਦਾ ਫੋਨ ਆਇਆ ਜੀ ਫਾਰ ਸਮਥਿੰਗ, ਐਂਡ ਆਈ ਐਂਸਰਡ ਦਾ ਫੋਨ ਐਂਡ ਆਈ ਟੋਲਡ ਹਿਮ, ਮੈਂ ਕਿਹਾ ਭਈ ਆਮ ਸੌਰੀ ਭਈ ਮੈਂ ਕੋਵਿਡ ਹੋਇਆ ਤਾਂ ਆਮ ਘਰ ਦੇ ਵਿੱਚ ਹਾਂ ਅਤੇ ਆਮ ਨਾਟ ਗੋਇੰਗ ਐਨੀਵੇਅਰ, ਐਂਡ ਹੀ ਵਾਜ਼ ਲਾਈਕ, ਯੂ ਵਾਂਟ ਮੀ ਟੂ ਗੈਟ ਯੂ ਟੈਸਟਡ? ਮੈਂ ਕਿਹਾ ਸ਼ੋਰ। ਆਮ ਟਾਕਿੰਗ ਅਬਾਊਟ, ਹੀ ਇਜ਼ ਕਾਲਿੰਗ ਮੀ ਸੰਡੇ ਅਰਾਊਂਡ 8:30 9 o'clock in the evening। ਜੀ, ਠੀਕ ਹੈ ਜੀ, ਕਿਉਂਕਿ ਦਫ਼ਤਰ ਵਗੈਰਾ ਸਾਰਾ ਕੁਝ ਬੰਦ ਆ। ਐਂਡ ਹੀ ਸੈਡ ਕਿ ਠੀਕ ਹੈ, ਟੁਮਾਰੋ ਆਈ ਵਿਲ ਗੈਟ ਯੂ ਸਮਵੇਅਰ, ਓਕੇ, ਇਟਸ ਮਾਈ ਰਿਸਪੋਂਸਿਬਿਲਿਟੀ ਹੈਵ ਟੂ ਗੈਟ ਦੇਅਰ, ਜੀ, ਬਟ ਹੀ ਵਿਲ ਮੇਕ I will get tested पे किथे हैगा। By 1 o'clock on Monday, he called me back. He said, Harpreet, I'm sorry, I cannot get you any appointment. जी, An assembly person cannot get an appointment. जी, ठीक है। ਸੋ ਜਿਹੜੇ ਬੰਦੇ ਜਾਣੀ ਕਿ ਪੇ ਪਾਵਰ 'ਚ ਬੈਠੇ ਆ, ਜਿਨ੍ਹਾਂ ਨੂੰ ਬੰਦੇ ਜਾਣਦੇ ਆ, ਜੇ ਉਹ ਨਹੀਂ ਲੈ ਸਕੇ, ਜਿਹੜੇ ਆਮ ਬੰਦੇ ਉਹਨਾਂ ਦਾ ਕੀ ਹਾਲ ਸੀ। ਵੀ ਹੈਵ ਸੋ ਮੈਨੀ ਡੈਥਸ ਸਾਡੀ ਕਮਿਊਨਿਟੀ ਦੇ ਵਿੱਚ। ਕਿਉਂ? lack of understanding, lack of knowledge, or lack of delivery of the equipment which was assumed to be, or which actually proved effective to control COVID. That was delivered to our communities too late. ਠੀਕ ਹੈ, ਠੀਕ ਹੈ ਜੀ। ਹੁਣ ਸਵਾਲ ਇਸ ਚੀਜ਼ ਦਾ ਆਉਂਦਾ ਆ ਭਈ ਤੁਸੀਂ ਜਿਹੜਾ ਕੀਤਾ ਸੀ ਸੈਨੇਟ ਤੇ ਯੂਐਸ ਕਾਂਗਰਸ ਦਾ, I think this is the third time or fourth time I am saying that my assessment is कि जिथों तक Senate है ना, Democrats probably will gain one seat, ठीक है, because of Roe versus Wade. जी, जेड़ा House है, even though it is still in play, but there is a, I would say, 50-50 chance that Democrats may retain it. But there is one thing which I will say, इत्थे ना जिहड़ी कि मैनू personal जिहड़ी कि मैं Biden when he talked about, ਕੱਲ੍ਹ ਵੀ ਉਹ ਬੋਲਿਆ, ਅੱਜ ਵੀ ਉਹਨੇ ਪ੍ਰਾਈਮ ਟਾਈਮ ਦੇ ਉੱਤੇ ਬੋਲਣਾ ਹੈਗਾ ਆ। he said something about ਜਿਹੜੇ extreme rights ਹੈਗੇ, he put them in a disrespectful term. ਠੀਕ ਹੈ ਜੀ। ਜੇ ਮੈਂ statesman ਹੈ ਨਾ ਜੀ, then I have to be careful about what I say. ਸਵਾਲ ਇਸ ਚੀਜ਼ ਦਾ ਨਹੀਂ ਹੈ ਵੀ ਜਿਹੜਾ ਬੰਦਾ, ਜੇ ਮੇਰੇ ਕੋਲੋਂ ਹਰਜੋਤ ਆਲਰੇਡੀ ਟੁੱਟਾ ਆ ਤੇ ਮੈਂ ਹਰਜੋਤ ਨੂੰ ਜੇ ਜੋੜਨਾ ਨਾ, ਤਾਂ ਜੇ ਮੈਂ ਹਰਜੋਤ ਨੂੰ ਹੋਰ ਕੰਡੈਮ ਕਰੂੰਗਾ ਨਾ, ਹੀ ਵਿਲ ਨੈਵਰ ਕਮ ਟੂ ਮੀ। ਬਟ ਇਫ ਆਈ ਐਪਰੀਸ਼ੀਏਟ, ਯਾਰ ਠੀਕ ਹੈ ਹਰਜੋਤ ਨਾਲ ਮੈਂ ਨਹੀਂ ਐਗਰੀ ਕਰਦਾ, ਪਰ ਘੱਟੋ ਘੱਟ ਜੋ ਕਰ ਰਿਹਾ ਹੈਗਾ, ਦੇਰ ਆਰ ਫਿਊ ਐਲੀਮੈਂਟਸ ਜਿਹੜੇ ਕਿ ਮੈਂ ਲਾਈਕ ਕਰਦਾ, ਹੀ ਇਜ਼ ਡੂਇੰਗ ਗੁੱਡ ਫਾਰ ਦ ਕਮਿਊਨਿਟੀ। ਕਿਤੇ ਨਾ ਕਿਤੇ ਹਰਜੋਤ ਜਾ ਕੇ ਜ਼ਰੂਰ ਬੈਠੂਗਾ, ਯਾਰ ਜਿਹੜੀ ਆ ਤੂਰ ਨੇ ਗੱਲ ਕੀਤੀ ਆ,
let me at least ਇਹਨੂੰ ਸੁਣ ਤਾਂ ਲਈਏ, ਕਿਉਂਕਿ when you are talking at each other, we don't get anything through. So we need to speak to each other, and this is where America stands today. Okay, we need to speak to each other. Unless we speak to each other, then otherwise we will have either the right or the left. I remember Hillary Clinton used a term, basket of deplorables, which was which cost her a lot of votes. Oh yes, yeah, exactly. Yeah. So same way, Mitt Romney said that 40% of lower income group ਜਿਹੜਾ ਸੀਗਾ he doesn't care about those 40% people, ਕਿਉਂਕਿ he picked up that 47% from the number of people who file the taxes, and they end up, because of their low income or status, either contributing zero tax or minimum possible tax, or getting a refund. So he sort of like discounted that 47%, and that costed him in 2012 to Obama also. The presidency. Yeah. Toor sahab, ਜਿਹੜੀ ਇਹ 3 ਡਿਸੀਜਨ ਸੁਪਰੀਮ ਕੋਰਟ ਦੀ ਆਈ ਹਨ, ਰੋ ਵੀ ਵੇਡ ਨੂੰ ਓਵਰਰੂਲ ਕਰਨਾ, ਗਨ ਕੰਟਰੋਲ ਨੂੰ ਲੈ ਕੇ ਇੱਕ ਨਿਊਯਾਰਕ ਦਾ 100 ਸਾਲ ਪੁਰਾਣਾ ਲਾਅ ਸੀਗਾ ਉਸ ਨੂੰ ਉਹਨਾਂ ਨੇ ਓਵਰਟਰਨ ਕੀਤਾ, ਐਂਡ ਤੀਸਰੀ ਜਿਹੜੀ ਕਲਾਈਮੇਟ ਨੂੰ ਲੈ ਕੇ ਸੁਪਰੀਮ ਕੋਰਟ ਦੀ ਵਰਡਿਕਟ ਸੀਗੀ, ਕੀ ਦੇਖਦੇ ਹੋ ਤੁਸੀਂ ਇਹ ਜਿਹੜੀ 3 ਵਰਡਿਕਟਸ ਹਨ, ਕਿਆ ਹੈਵ ਦੇ ਐਨਰਜਾਈਜ਼ ਦ ਡੈਮੋਕ੍ਰੈਟਿਕ ਪਾਰਟੀਜ਼ ਬੇਸ, ਜਾਂ ਕਿਵੇਂ ਵੇਖ ਰਹੇ ਹੋ ਤੁਸੀਂ? This is how I look at it. It may not have energized the Democratic Party base, but it has made a difference in independent voters, ਜਿਹੜੇ ਕਿ general elections matter ਕਰਦੇ, primary 'ਚ ਨਹੀਂ ਕਰਦੇ ਜੀ, ਠੀਕ ਹੈ, and also suburban women, whether those are Republican or Democrat, ਕਿਉਂਕਿ Roe versus Wade ਹੈ ਜਿਹੜਾ ਨਾ, that has affected women most. ਜਿਹੜਾ ਗਨ ਵੀ ਆ ਨਾ, ਬੰਦੇ ਆ ਜਿਹੜੇ ਹੋਰ ਤਰ੍ਹਾਂ ਦੇਖਦੇ ਆ, ਜਨਾਨੀਆਂ ਹੋਰ ਤਰ੍ਹਾਂ ਦੇਖਦੀਆਂ, ਬਿਕਾਜ਼ women mind is more family oriented as compared to the men. Okay, I'm sorry, you may not agree with me, but it's a fact. ਤੁਸੀਂ ਕਦੀ ਵੀ ਦੇਖ ਲਓ ਘਰ ਦੇ ਵਿੱਚ ਨਿਆਣਾ ਕੋਈ ਸ਼ਰਾਰਤ ਕਰੇ ਨਾ, ਮਾਂ ਜ਼ਿਆਦਾ ਕੰਸਰਨ ਹੁੰਦੀ ਪੇ ਦੇ ਨਾਲੋਂ, ਠੀਕ ਹੈ ਨਾ? So same way, I think those are the people that they will make the difference. For example, Kansas ਦੇ ਵਿੱਚ against Roe versus Wade, to keep that law and not to get the stricter law being implemented in Kansas, women, they came out and they voted. They didn't vote for any candidate, but they voted for that particular issue. So this election is going to be based on one issue, Roe versus Wade on the top. Gun control, it's not going to make much difference, kyunki doesn't matter jinna marji tusi jor la lo, we cannot make the people understand AR-15 is not a hunting gun. I don't know if you have ever seen it or not. I have seen AR-16, and when I was growing up, I have done shooting with the automatic machine gun also, literally yani ki holding the automatic machine gun and shooting from it, and I know what it is practically. When I was growing up, I used to go out for hunting. ठीक है, घर दनाली हुंदी सी, we used to go out hunt, cooking वगैरह घर करते हुंदे सी लिया के. So what is hunting and what is killing? There is a big difference, and you cannot make them understand. So Roe versus Wade is something big issue, and that is going to help Democrats definitely. Toor sahab, ਅੱਜ ਜਿਹੜੀ ਅਸੀਂ ਗੱਲ ਪ੍ਰਾਇਮਰੀਲੀ ਕਰਨ ਸੇ ਤੇ ਆਏ ਸੀਗੇ ਰੀਡਿਸਟ੍ਰਿਕਟਿੰਗ ਦੀ, ਤੁਸੀਂ ਦੱਸਿਆ ਕਿ ਅਸੈਂਬਲੀ ਦੀ ਡਿਸਟ੍ਰਿਕਟਸ ਆਲਮੋਸਟ ਫਾਈਨਲ ਹੋ ਚੁੱਕੀ ਹਨ, ਸੈਨੇਟ ਦੀ ਫਾਈਨਲ ਹੋ ਗਈ ਹਨ, ਕਾਂਗਰਸ ਦੀ ਫਾਈਨਲ ਹੋ ਗਈ ਹਨ. ਦ ਓਨਲੀ ਫॉर द टाइम ਕਾਂਗਰਸ ਹੈ ਜਿਹੜੀ ਉਦਾਂ ਹੀ ਰਹਿਣੀ ਆ. Assembly definitely 2024 will be different, and Senate may also be different. ਜੀ, ਬਟ ਜਿਸ ਦੇ ਵਿੱਚ ਹਾਲੀ ਕਮਿਸ਼ਨ ਨੇ ਆਪਣੀ ਫਾਈਨਲ ਰਿਪੋਰਟਸ ਨਹੀਂ ਦਿੱਤੀਆਂ, ਜੋ ਫਾਈਨਲਾਈਜ਼ ਨਹੀਂ ਹੋਏ, ਉਹ ਹੈਗੀ ਹੈ ਇਹ ਜਿਹੜੀ 51 ਡਿਸਟ੍ਰਿਕਟਸ ਹੈਗੀਆਂ ਸਾਡੇ ਨਿਊਯਾਰਕ ਸਿਟੀ ਕਾਉਂਸਲ ਦੀ, ਸਿਟੀ ਵਾਸਤੇ. ਇਹ ਕਦ ਐਕਸਪੈਕਟ ਕਰ ਰਹੇ ਆਪਾਂ? ਇਸ ਦੇ ਵਿੱਚ ਕੀ ਚੱਲ ਰਿਹਾ? ਇਹਦੇ ਵਿੱਚ the probable scenario is by December 31 we will have the districts. That's a probable.
it has about 20-25% chance. ਜੀ Okay, ਜੀ ਕਿਉਂਕਿ ਜਿਹੜੇ ਵੀ ਬਣੇ they are going to get challenged, they are going to go to court. ਜੀ ਠੀਕ ਹੈ ਜੀ. So I think we will see something solid on the ground by end of March. If we don't see anything by end of March, then April 23rd or something like that is the final date. ਕਿਉਂਕਿ ਜਿਹੜੀ date of elections ਹੈ ਨਾ ਜੀ ਉਹ settled ਹੈ. ਜੀ ਠੀਕ ਹੈ ਜੀ. So everything has to be decided by those dates. ਠੀਕ ਹੈ ਜੀ ਠੀਕ ਹੈ ਜੀ. ਔਰ based on that there is there are a couple of organizations which are working on those. ਜੀ And there is ਆਪਣਾ all deaf ਹੈਗੀ ਆ ਇੱਥੇ ਮਨਹੈਟਨ ਦੇ ਵਿੱਚ. They are working on it. They are really good at it. They call it unity map. ਜੇ ਕਿਸੇ ਨੇ ਵੀ ਦੇਖਣੀ ਹੈ you can always Google redistricting New York City. ਜੀ And from there then you can chip in the layers. You will see pay commission ਕਿਹੜੀ propose ਕਰ ਰਿਹਾ, unity map ਕਿਹੜਾ ਕੀ ਹੈਗਾ ਆ, and what's the difference between unity map and proposed districts and where to expect the changes to move left or right. ਮੈਂ ਤੁਹਾਨੂੰ ਇਹ ਪੁੱਛਣਾ ਚਾਹ ਰਿਹਾ ਸੀਗਾ ਕਿ ਸਾਡੀ ਕਮਿਊਨਿਟੀ ਦੀ ਕੋਈ ਰਿਪਰੈਜ਼ੈਂਟੇਸ਼ਨ ਹੁੰਦੀ ਹੈ ਉੱਥੇ ਇਨ ਕਮਿਸ਼ਨਸ ਦੇ ਅੱਗੇ, ਕੋਈ ਜਾ ਕੇ ਕਹਿੰਦਾ ਕਿ ਦਿਸ ਇਜ਼ ਵਾਟ ਵੀ ਡਿਮਾਂਡ ਐਟ ਐਨ ਆਰਗੇਨਾਈਜੇਸ਼ਨ ਲੈਵਲ, ਨਾਟ ਐਟ ਐਨ ਇੰਡੀਵਿਜੂਅਲ ਲੈਵਲ, ਬਟ ਸਾਡੀ ਕੋਈ ਐਸੀ ਆਰਗੇਨਾਈਜੇਸ਼ਨਸ ਹੈਗੀਆਂ ਜੋ ਸਾਹਮਣੇ ਆ ਕੇ ਡਿਮਾਂਡ ਕਰਦੀ? ਆਰਗੇਨਾਈਜੇਸ਼ਨ ਲੈਵਲ ਦੇ ਉੱਤੇ there is one organization which is looking at it. ਜੀ But they are also looking at as a community of interest. ਜੀ ਠੀਕ ਹੈ ਜੀ. ਸਿੱਖਾਂ ਦੀ ਆਰਗੇਨਾਈਜੇਸ਼ਨ? It is not ਸਿੱਖਾਂ ਦੀ, but they have some Sikhs, 1 or 2 Sikhs working with them. ਠੀਕ ਹੈ ਜੀ. ਜਿਹੜੇ ਕਿ ਉੱਥੇ ਜਾ ਕੇ again for me I cannot spell everything out. But there are people who are working in different organizations, including on the commissions. ਜਿਨ੍ਹਾਂ ਦੇ ਨਾਲ ਨਾ I always stay constantly in touch. And ਮੈਂ ਜਾਣੀ ਕਿ ਭਈ ਜਦ ਸਿਟੀ ਦਾ ਚਾਰਟਰ ਰਿਵਾਈਜ਼ ਹੋਇਆ I was the only speaker. ਜੀ ਠੀਕ ਹੈ ਜੀ. Redistricting ਦੇ ਉੱਤੇ I have already submitted one thing. I spoke at one place. I may end up submitting again. ਕਿਉਂਕਿ I work with couple of people including ਮੇਰੇ ਨਾਲ ਆਪਣਾ John Albert who was a district leader from taking our seat. ਮੈਂ ਉਸ ਦੇ ਨਾਲ 2003 ਦਾ ਕੰਮ ਕਰ ਰਿਹਾ ਜੀ. He is a great person, ਮਲਿਆਲੀ ਆ ਜੀ, and he understands the issues. And we are working together as a team, even though Malayali I am Sikh hai gaye hain, but we know this is how the thing create the community. जी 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 that's and we are working on that. ਤੂਰ ਸਾਹਿਬ ਮੈਂ ਜਾਂਦੇ ਤੁਹਾਨੂੰ ਇੱਕ ਚੀਜ਼ ਇਹ ਪੁੱਛਣਾ ਚਾਹਾਂਗਾ ਕਿ ਸਾਡੀ ਰਿਪਰੈਜ਼ੈਂਟੇਸ਼ਨ ਜਿਹੜੀ ਹੈਗੀ ਹੈ ਇਨ ਕਮਿਸ਼ਨਸ ਤੇ, ਜਿਵੇਂ ਬੜੀ ਇੰਪੋਰਟੈਂਟ ਪਿੱਛੇ ਇੱਕ ਕਮਿਸ਼ਨ ਬਣੇ ਸੀਗੀ ਟੈਕਸੀ ਲੋਨਸ ਨੂੰ ਲੈ ਕੇ, ਉਸ ਦੇ ਵਿੱਚ ਵੀ ਸਾਡੀ ਕੋਈ ਰਿਪਰੈਜ਼ੈਂਟੇਸ਼ਨ ਨਜ਼ਰ ਨਹੀਂ ਆਈ. ਇਸ ਦੀ ਕੀ ਵਜ੍ਹਾ ਦੇਖਦੇ ਹੋ? Honestly, we are good at giving the money to the politicians. जी. But we don't know how to ask what they owe us. जी. ठीक है जी. Majority of the people है जेड़े ना they are more into के ठीक है जी मेरे घर हरजोत आ गया, बाजी फोटो हरजोत नाल खिचा लो, चेक हरजोत नूं देते, and these politicians they know. जी जी ठीक है जी. और मैं एक जान के पे for me it was an honor that I knew the previous mayor on first name basis even before he became the mayor, or got quite a few things done from him, including the only Sardar on the buses and subways of New York City, which is a big achievement for the community, not for me. It was for the community. So Eric Adams, yes, I know him, but I'm not there yet with him. जिथे कि I can ask him few things. Unless we tell them कि साडी community नू आह चीज़ चाहिदी आ, and you have to deliver, they will not deliver. ਇਹ ਬੜਾ ਜ਼ਰੂਰੀ ਹੈ, and I think this is something that can be done at a community level, not at an individual ਕਿ ਮੈਂ personally ਉਸਨੂੰ ਜਾਣਦਾ ਹਾਂ, demand ਕੀਤਾ ਜਾਏ.
ਕਮਿਊਨਿਟੀ ਹੈਜ਼ ਟੂ ਮੇਕ ਡਿਮਾਂਡਸ। ਕਮਿਊਨਿਟੀ ਬੜਾ ਕੰਟਰੀਬਿਊਟ ਕਰਦੀ ਹੈ ਸਿਟੀ ਨੂੰ, ਸਟੇਟ ਨੂੰ, ਕੰਟਰੀ ਨੂੰ, ਬਹੁਤ ਕੁਝ ਕਰਦੀ ਹੈ। ਐਂਡ ਇਟਸ ਟਾਈਮ ਦੈਟ ਵੀ ਕਮ ਫਾਰਵਰਡ ਐਂਡ ਵੀ ਮੇਕ ਡਿਮਾਂਡਸ। ਜਿਹੜੀ ਟੇਬਲ ਤੇ ਸਾਨੂੰ ਸੀਟ ਚਾਹੀਦੀ ਹੈ ਉਸ ਸੀਟ ਨੂੰ ਅਸੀਂ ਡਿਮਾਂਡ ਕਰੀਏ, ਬਿਨਾਂ ਡਿਮਾਂਡ ਕੀਤੇ ਕਿਸੇ ਨੇ ਨਹੀਂ ਦੇਣੀ। ਨਹੀਂ ਦੇਣੀ, ਐਗਜ਼ੈਕਟਲੀ। ਤੂਰ ਸਾਹਿਬ, ਅੱਜ ਸਾਡੇ ਨਾਲ ਗੱਲ ਕਰਨ ਦਾ ਬਹੁਤ ਬਹੁਤ ਸ਼ੁਕਰੀਆ। ਬਹੁਤ ਇੰਪੋਰਟੈਂਟ ਸਬਜੈਕਟਸ 'ਤੇ ਤੁਸੀਂ ਸਾਨੂੰ ਐਜੂਕੇਟ ਕੀਤਾ ਹੈ। ਅਸੀਂ ਉਮੀਦ ਕਰਾਂਗੇ ਤੁਸੀਂ ਇੱਦਾਂ ਹੀ ਟਾਈਮ ਕੱਢ ਕੇ ਅੱਗੇ ਵੀ ਆਓਗੇ ਔਰ ਸਾਨੂੰ ਇਨ ਇਸ਼ੂਜ਼ ਦੇ ਬਾਰੇ ਦੱਸੋਗੇ, ਐਜੂਕੇਟ ਕਰੋਗੇ, ਤਾਂ ਕਿ ਅਸੀਂ ਤੁਹਾਡੀ ਬਾਂਹ ਫੜ ਸਕੀਏ, ਸਾਰੇ ਨਾਲ ਮਿਲ ਕੇ ਚੱਲ ਸਕੀਏ ਔਰ ਜੋ ਅਸੀਂ ਚੀਜ਼ ਅਚੀਵ ਕਰਨਾ ਚਾਹੁੰਦੇ ਹਾਂ, ਜਿਸ ਮੁਕਾਮ 'ਤੇ ਪਹੁੰਚਣਾ ਚਾਹੁੰਦੇ ਹਾਂ, ਉੱਥੇ ਅਸੀਂ ਪਹੁੰਚ ਸਕੀਏ। ਅੱਜ ਸਾਡੇ ਨਾਲ ਗੱਲ ਕਰਨ ਦਾ ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਵੈਰੀ ਮਚ।